मंगलवार है ती भादो नानकशे संबंध 553 निघा हार्दिक स्वागत है। अज की लोक सभा दे विच अहम घटनावां गल्लां बातां गीत संगीत सुलग के मसलों से गलबात होगी। राजनीति दे विच आने वाले दो तीन दिन आपां अलग अलग इशूज जिहड़े ने इशू बेस्ड गल करनी है भी मुश्किलां की ने ते हल किवें हो सकदे। अज घरां दे बारे गल करनी है ने घर जिहड़े ने ओह बिजनेस आले पासे रहने चाहिए ने जां कमर्शियल पार्ट चाहिए जिहड़ा एक तों वध कर लैंदे ने उहदा जिहड़ा ओह की कहाणी है जिहड़ी मतलब उहदे ते टैक्सिस किवें होण। सरकारी जिहड़ी जमीन पई है ओह बहुत है, उस सरकारी जमीन ते घर किस तरह बन सकते हैं, कुछ पॉलिसीज ने जिदे ते भाई जी हरवीर सिंह गिल हरवीर सिंह गरेवाल बड़ा कम करते रहते हैं तो असि आस विच रल के सलाह भी करते रहने वे की किया जाए। यह जा साखर बंदा किते इलेक्टेड ऑफिशियल के दफ्तर च बैठा हो दर्शन में जिंदगी जीवनी किवें है, पर सच पले हो जिवें करप्शन तो दूर हो जिंदगी जीवन का वल हो फिर पता लगे भी ऑफिस रन किवें होंदे। उन्होंने कई बार हर रोज घंटा घंटा गल हुंदी है, मित्रा असीं सारे रल के गल्लां बातां करदे रहिंदे आ। अफोर्डेबल हाउसिंग ते उन्होंने एक सोच है, जिवें पिछले दिन ICBC का रौला पा के बई आपां उहदे ते बहुत शो कीते बई यार क्राउन कारपोरेशन चो कोई भी गवर्नमेंट क्यों पैसा लेके जाए। बिलियन डॉलर लै गई क्रिस्टी क्लार्क ते उहदे चेले बाल के चक के ते फोटो खिचा के पा के सूट ते मुड़के जा सूट पा के ते जफ्फी का भी सामना करना पैंदा। मेन स्ट्रीट वाले मेरे ख्याल ग्राउंड ते आ गई सी गेट च भाई साहब उहनां दे जफ्फी वालियां दे ते इक ने जदे शांत चाह पी उंगल च ही आ काम अपना जफ्फी वाले का डर हों कई बार YMCA च मिल गया परा हो गया लंघी रहा जे कि लक से हथ पै गया भाई ये देख लग धोबी पटना ही बजना इतने ना बंदा बंदे के मोटरसाइकिल पिछे बहना ना बंदा बंदे जफ्फी पाँगा पब्लिक च ख्याल रख्या करो कई बार गोडे से हथ रख के तुरे आने होंगे कृपा। सो वह बिलियन डॉलर की कहानी जी है वो काम किया वख वख टॉक शोज से इस विषय से गल हुई पर पॉलिसी फिर अडाप्ट कर ली। ABDB ने दिलों एक काम किया इस तरह काम करते हैं कम्युनिटी के हूं सरकारी जड़िया जायदाद पड़िया फिर अपने चहेते वंड दिंदी है सरकार जिमें लिबरल्स ने BC लिबरल ने बड़िया कल दस रहे थे खोनी आके दस लिटिल माउंटेन वाली गल लिटिल माउंटेन एक जमीन है उन्होंने सुनाई सी बेचती अपने चहेत्या हले तक उन्हें खरीदी नहीं ना दवानी दिती है दबी बैठा पैसे नहीं मोड़े सरकार ने 100-100 मिलियन वालिया 30-30 मिलियन के बर्क माउंटेन ये ते बहुत उपर एक कहते पहाड़ी भी बेची है पोर्ट मूडी तो उपर लगे वह हूं ग्रैवल निकलता ग्रैवल तो बाद फिर वह लॉट्स व्यू लाइट लॉट्स हो गए जो ब्राड इनलैट से दिखेंगे। सो इस तरह क्राउन लैंड जाती है उस तो बाद 90 साल कढ़ो पर यह जमीन जी सरकारी है वह फैडरल दे विच भी है सूबे की भी है शहर की भी उसे तो किसी गरीब के सिर से शर्त वाला जुगाड़ बन सकता किवें बन सकता ये अब गलबात करा क्योंकि अलग अलग विषय ने हाउसिंग का हो गया तो नशिया का हो गया गैंगवार का हो गया LMIA की चोरी का हो गया यह विषय ने जिन्हें फिर निगाह की नहीं पैनी है तो कम्यूनिटी के खास जो पंजाबी अपने बंदे ने उन्होंने की नहीं पता कम्यूनिटी हो रहा आदमी गल नहीं करनी असी सवाल नहीं पूछने कल अगले जित के तो 4 साल झाकी चलो उठते बुल बारे बल डिगया हूं डिगया डिगया हूं डिगया। सो यही समय ये लॉ मेकरस तक थोड़ी गल पहुंचती हो तो अज आप एक होर विषय से गलबात करांगे अफोर्डेबल हाउसिंग के बारे में किवें सस्ते जिहड़े घर हो सकते नेसेसिटी है बिजनेस नहीं है हुण बिजनेस जिहड़े करदे ने घर बना के वेचदे ने वह बना के बेच पर क्राइटेरिया हो
ਜਦ ਆਮ ਇੱਕ ਘਰ ਦੋ ਘਰ ਤਿੰਨ ਘਰ ਚਾਰ ਲੈ ਲਏ ਤੇ ਚਾਰ ਉਹਦਾ ਦਬਲੇ ਗਰੀਬ ਤੱਕ ਤਾਂ ਜਾਣਾ ਨੀ ਹੈ, ਉਹਨਾਂ ਦੇ ਪ੍ਰੋਪਰਟੀ ਟ੍ਰਾਂਸਫਰ ਟੈਕਸ ਕਿਉਂ ਨੀ ਵੱਧ ਸਕਦਾ ਇੱਕ ਤੋਂ ਵੱਧ, ਫਿਰ ਵੀ ਅਗਲੇ ਘਰ ਸਾਂਭ ਕੇ ਨਾ ਰੱਖਣ? ਇਹ ਤਾਂ ਉਹੀ ਗੱਲ ਹੋ ਗਈ ਜਿਹੜੀ ਸਟੋਰ ਕਰਕੇ ਜਮੀਨ ਕਣਕ ਮਹਿੰਗੀ ਵੇਚਣੀ ਉਸ ਤਰ੍ਹਾਂ ਹੀ ਘਰ ਨੇ ਇਹਦੇ ਤੇ। ਔਰ ਇਹ ਜਿਹੜੀ ਅੱਗ ਲੱਗੀ ਹੋਈ ਹੈ ਨਾ, ਇਹ ਸਰੀ ਤੇ ਗ੍ਰੇਟਰ ਟੋਰਾਂਟੋ ਤੇ ਗ੍ਰੇਟਰ ਵੈਨਕੂਵਰ ਚ ਹੀ ਹੈ, ਇੱਥੋਂ ਠੇਲ ਜਾਂ 150 ਕਿਲੋਮੀਟਰ ਪਰਲੇ ਪਾਸੇ ਨੂੰ ਤੇ ਲੈਲਾ ਘਰ ਜਿਹੜਾ ਕੁਛ ਪਰ। ਹੁਣ ਜਾਵੇ ਉੱਥੇ ਬੰਦਾ ਉੱਥੇ ਖਾਊਗਾ ਕੀ, ਉੱਥੇ ਕਿਹੜਾ ਯੋਗਾ ਸਿਖਾਉਣ ਲੱਗੂ, ਉੱਥੇ ਕੰਮ ਚਾਹੀਦਾ ਨਾਲ? ਇਹਦੇ ਤੇ ਅੱਜ ਗੱਲਬਾਤ ਕਰਾਂਗੇ। 1-844-247-1550 ਕਿਸੇ ਦੇ ਹੱਕ ਕਿਸੇ ਦੇ ਖਿਲਾਫ ਨਹੀਂ ਹੈ, ਗੱਲ ਸਾਰੇ ਕਰ ਲਿਆ ਕਰੋ, ਜਿਹਦੇ ਹੱਕ ਦੀ ਮਰਜ਼ੀ ਗੱਲ ਕਰ ਲਿਆ ਕਰੋ। ਗੱਲ ਭਾਈ ਸਾਹਿਬ ਇੱਕ ਕਹਿੰਦੇ ਸੀ, ਕਹਿੰਦੇ ਮੈਂ ਤਾਂ ਤੁਹਾਡੀ ਕੰਸਟੀਚੁਐਂਸੀ ਨੀ, ਕੰਸਟੀਚੁਐਂਸੀ ਇਹ ਤਾਂ ਤੁਸੀਂ ਕੰਸਟੀਚੁਐਂਸੀ ਚ ਆਉਣਾ 30 ਮਿੰਟ ਦੀ ਗੱਲ ਹੈ, ਇੱਥੇ ਦਫ਼ਤਰ ਚ ਜਾਣਾ ਤੇ ਐਡਰੈਸ ਬਦਲਣਾ, ਕੰਸਟੀਚੁਐਂਸੀ ਜਾ ਜਾਣਾ ਸੀ ਤੁਸੀਂ। ਇਹ ਬ੍ਰੇਕ ਕਾਹਦਾ ਹੀ ਹੈ? 1-844-247-1550 ਆਉਣੇ ਨੰਬਰ ਰਹੇ। ਅੜੀਏ ਜੇ ਨਾ ਉੱਡਦੀਆਂ ਮਹਿਕਾਂ ਦੀ ਕੰਨੀ ਫੜ ਲਵਾਂ, ਅੜੀਏ ਜੇ ਵਿਹੜੇ ਬੀਜਦਾ ਮੈਂ ਇੱਕ ਬੂਟਾ ਚੰਨ ਦਾ, ਅੜੀਏ ਜੇ ਤਲੀਆਂ ਤੇਰੀਆਂ ਮਿਲਦਾ ਰਹਾਂ ਗੁੱਲ ਚਾਂਦਨੀ, ਅੜੀਏ ਜੇ ਤੇਰੇ ਗੁੱਟ ਤੇ ਬੱਦਲੀ ਦਾ ਟੋਟਾ ਬੰਨਦਾ, ਇਹ ਕੌੜੀਆਂ ਰੁੱਤਾਂ ਨੂੰ ਜੇ ਮਖਿਆਲ ਵਿੱਚ ਮੈਂ ਡੋਬਦਾ ਤਾਂ ਜਾਂ ਇਹਨਾਂ ਦੀ ਜੀਭ ਤੇ ਕੋਈ ਪਤਾਸਾ ਧਰਦਿਆਂ, ਅੜੀਏ ਜੇ ਸੁੰਨੇ ਰਸਤਿਆਂ ਨੂੰ ਸਾਕ ਦੇਦਾ ਪੈੜਦਾ, ਅੜੀਏ ਜੇ ਢੱਠੇ ਕੌਲਿਆਂ ਨੂੰ ਦੀਵਿਆਂ ਦਾ ਵਰਦੇ, ਤੇਰੇ ਸਰੀਲੇ ਬੁੱਤ ਨੂੰ ਫੁੱਲਾਂ ਦੇ ਘਰ ਵਿੱਚ ਖੇਡਦਾ, ਅੜੀਏ ਸੁਨਹਿਰੀ ਬੀੜ ਦਾ ਰੁਮਕਾ ਕੋਈ ਸਲਵਾ ਦਿਆਂ, ਅੜੀਏ ਤੇਰੀ ਕੁਰਤੀ ਦੀਆਂ ਮੋਹਰਾਂ ਤੋਂ ਲੈ ਕੇ ਆ ਗਿਆ ਤੇਰੇ ਅੱਜ, ਜੇ ਅੱਜ ਤੇਰੇ ਸ਼ੌਕ ਦੀਆਂ ਬੁਲਬੁਲਾਂ ਪਰਚਾ ਦਿਆਂ, ਬੱਦਲੀ ਦਾ ਟੋਟਾ ਹਰਮਨਜੀਤ ਲਿਖਦਾ। 12:43 ਹੋਏ ਆ ਜੀ। ਸਰੀ ਦੇ ਵਿੱਚ ਕੀ ਚੱਲ ਰਿਹਾ? ਮੇਅਰ ਕਹਿੰਦਾ ਮੇਰੀ ਲੱਤ ਤੇ ਗੱਡੀ ਪੈਰ ਤੇ ਚੜਾਤੀ ਆਈਵਨ ਸਕੌਟ ਦੇ ਨਾਲ, ਵੱਧੋ ਵੱਧ RCMP ਰੱਖਣੀ ਹੈ ਤੇ ਸਰੀ ਪੁਲਿਸ ਆਉਣੀ ਹੈ, ਤੇ ਉਧਰੋਂ ਟ੍ਰਾਂਜੀਸ਼ਨ ਹੋ ਰਹੀ ਹੈ ਤੇ ਬੰਦੇ ਰੱਖੀ ਜਾਂਦੇ ਆ, ਤੇ ਉਧਰੋਂ ਸਰੀ ਦੇ ਵਿੱਚ RCMP ਨੂੰ ਰੱਖਣ ਦੇ ਲਈ ਕੈਂਪੇਨ ਚੱਲ ਰਹੀ ਹੈ। ਸਮਝ ਨਹੀਂ ਆਉਂਦੀ ਇਹ ਗੱਲ ਬਣੂਗੀ, ਲੋਕ ਗੱਭੇ ਆਏ ਆ। ਮੇਅਰ ਕਹਿੰਦਾ ਮੈਂ ਵਾਅਦਾ ਕੀਤਾ ਸੀ, ਵਾਅਦੇ ਤੇ ਮੈਨੂੰ ਵੋਟਾਂ ਪਾਈਆਂ ਸਰੀ ਸਕਾਈ ਟ੍ਰੇਨ ਤੇ RCMP ਦੀ, ਤੇ ਮੈਂ ਤਾਂ ਇਹਦੇ ਤੇ ਕੰਮ ਕਰਨਾ ਹੀ ਕਰਨਾ। ਅੱਛਾ, ਅਗੇਂਸਟ ਕੀਪ RCMP ਵਾਲੇ ਉਹ ਕਹਿੰਦੇ ਨਾ ਅਸੀਂ ਤਾਂ ਹਿੱਲਣ ਨਹੀਂ ਦੇਣਾ, ਤੇ ਉਧਰ ਬੰਦੇ ਰੱਖੀ ਜਾਂਦੇ ਆ ਉਹ, ਤੇ ਮੇਅਰ ਕਹਿੰਦਾ ਬਈ 32 ਤੇ 152 ਤੇ 7-1-Food ਦੇ ਕੋਲ ਮੇਰੇ ਗੱਡੀ ਚੜਾਤੀ ਪੈਰ ਤੇ, ਦੂਜੇ ਕਹਿੰਦੇ ਨੇ ਗੱਡੀ ਚੜੂ ਕਿਵੇਂ, ਗੱਡੀ ਦੇ ਟਾਇਰਾਂ ਤੋਂ ਬਾਹਰਲੇ ਬੰਨੇ 1/2 ਫੁੱਟ ਜਗ੍ਹਾ ਹੁੰਦੀ ਹੈ ਬੰਪਰ ਵਗੈਰਾ ਤੇ, ਉਹ ਪਹਿਲਾਂ ਉਹ ਲੱਗੂ ਬੰਦੇ ਦੇ ਪੈਰ ਤੇ ਗੱਡੀ ਕਿਵੇਂ, ਜਦ ਸਾਈਕਲ ਤਾਂ ਹੈ ਨੀ, ਉਹਨਾਂ ਦਾ ਆਪਣਾ ਤਰਕ ਹੈ। ਉਹਦੇ ਬਾਅਦ RCMP ਦੇ ਪੁਲਿਸ ਆਫਿਸਰ ਤੇ ਸ਼ਰਮ ਗੋਲੀ ਚੱਲਦੀ ਹੈ 82 ਤੇ 128 ਤੇ ਬੰਦਾ ਨੀ ਫੜ ਹੋਇਆ ਹਾਲੇ ਤੱਕ। ਅੱਜ ਕਹਿੰਦੇ ਸੁਲੇਮਾਨ ਸਟੇਸ਼ਨ, ਜਿਹੜਾ ਸੁਲੇਮਾਨ ਸੈਕੰਡਰੀ ਹੈ ਉਹਦੇ ਚ ਬੰਬ ਰੱਖਤਾ ਤੇ ਸਕੂਲ ਬੰਦ ਹੈ, ਪੁਲਿਸ ਹਲ ਹਲ ਕਰਦੀ ਫਿਰਦੀ ਹੈ ਉੱਥੇ। ਤੇ ਦੂਜੇ ਬੰਨੇ ਸਰੀ ਦੇ ਵਿੱਚ MP ਬਣਨ ਦੇ ਲਈ ਜਿਹੜਾ ਕੁਛ ਸਾਡੀ ਮਿਹਨਤ ਚੱਲ ਰਹੀ ਹੈ ਉਹ ਤਾਂ ਆਪਾਂ ਪਤਾ ਹੀ ਹੈ। ਜਿਹੜੀਆਂ ਸੀਟਾਂ ਨੇ ਉਹ ਕਹਿੰਦੇ ਮੈਂ ਬਣਨਾ, ਉਹ ਕਹਿੰਦਾ ਮੈਂ ਬਣਨਾ, ਉਹ ਕਹਿੰਦਾ ਮੈਂ ਬਣਨਾ, ਉਹ ਕਹਿੰਦਾ ਮੈਂ ਬਣਨਾ। ਤੇ ਸ਼ਹਿਰ ਦੀ ਹਾਲਤ ਹੈ ਜਿਹੜੇ ਉਹ ਕਿਹੋ ਜਿਹੇ ਆ? ਸ਼ਰੀ ਦੇ ਕੁਛ ਏਰੀਏ ਦੇ ਵਿੱਚ ਤੁਸੀਂ ਜਾ ਕੇ ਦੇਖਿਓ ਸੜਕਾਂ ਤੇ ਕੂੜਾ ਉੱਥੇ, 10-10 ਮਹੀਨੇ ਪਰਮਿਟ ਨੀ ਮਿਲਦਾ ਸਿਟੀ ਹਾਲ ਦੇ ਵਿੱਚੋਂ, ਤੇਜ਼ੀ ਗਵਰਨੈਂਸ ਹੋ ਰਹੀ ਹੈ। 1.5 ਮਿਲੀਅਨ ਦੀ ਲੋਟ ਦਾ 10 ਮਹੀਨੇ ਦਾ ਜਿਹੜਾ ਇੰਟਰਸਟ ਕਿੰਨਾ? ਫ੍ਰੀ ਡਿਪਾਰਟਮੈਂਟ ਆ ਕਹਿੰਦੇ ਅਸੀਂ ਰੱਬ ਹੈ, ਸਾਡੀ ਮਰਜ਼ੀ ਹੈ, ਤੇਰਾ ਬਾਉਂਡ ਆ 20,000 ਨਹੀਂ ਦਿੰਦੇ ਜਾਂ ਤੁਰਿਆ ਫਿਰ। ਮਾਤੜ ਜਿਹਨੂੰ ਪਤਾ ਹੀ ਨੀ, ਦਰਖਤ ਪਟਾਉਣ ਵਾਲਾ ਆਰਬਰੈਸਟ, ਲਵਾਉਣ ਵਾਲਾ ਆਰਬਰੈਸਟ, ਆਰਬਰੈਸਟ ਆਪਣੇ ਅਲੱਗ ਲੈ ਜਾਂਦਾ, ਲਾਉਣ ਵਾਲਾ ਤੇ ਲੱਦਣ ਆਪਣੇ ਪਹਿਲਾਂ ਪਟਾਉਣ ਵਾਲਾ ਲੈ ਜਾਂਦਾ,
ਤੇ ਫਿਰ ਲਾਉਣ ਵਾਲਾ ਲੈ ਜਾਂਦਾ ਸਿਟੀ ਵਾਲੀ ਇੰਸਪੈਕਟਰ ਆ ਕੇ ਕਹਿੰਦੀ ਆ ਕਿ ਨਾ ਇਹ ਤਾਂ ਤੂੰ ਟ੍ਰੇਨ ਨੀ ਠੀਕ ਲਾਏ ਦੱਸੋ ਕਿੱਧਰ ਨੂੰ ਜਾਊ ਪ੍ਰੋਫੈਸ਼ਨਲ ਕੌਣ ਹੈ ਚੈੱਕ ਕਰਨਾ ਵੀ ਸਿਟੀ ਵਾਲੀ ਵੀ ਆਰਕੈਸਟ ਉਹ ਕਹਿੰਦੀ ਮੈਂ ਪ੍ਰੋਫੈਸ਼ਨਲ ਆ ਪਟਾਉਣ ਵਾਲਾ ਉਹ ਕਹਿੰਦਾ ਮੈਂ ਪ੍ਰੋਫੈਸ਼ਨਲ ਲਵਾਉਣ ਵਾਲਾ ਡਿਜ਼ਾਇਨ ਕਰਕੇ ਕਹਿੰਦਾ ਮੈਂ ਲਵਾਉਣ ਵਾਲਾ ਸਹੀ ਹੈ ਜਿਹਦੇ 15-18 ਹਜ਼ਾਰ ਫਸਾਏ ਹੋਏ ਨੇ ਤੇ ਉਹਨੂੰ ਕਹਿੰਦਾ ਜਾ ਤੁਰਿਆ ਫਿਰ ਤੇ ਜਿਹੜੇ 2 ਦਾ ਲਿਆ ਕੇ ਪਰਮਿਟ 52 ਕੱਟਦੇ ਨੇ ਉਹਨਾਂ ਦਾ ਵੀ 20 ਹਜ਼ਾਰ ਰੱਖਦੇ ਨੇ ਕਹਿੰਦੇ ਬਸ ਠੀਕ ਹੈ ਤੇ ਜਿਹਨੇ ਸਾਰਾ ਕੁਛ ਸਹੀ ਕੀਤਾ ਉਹਨੂੰ ਕਹਿੰਦੇ ਤੈਨੂੰ ਦਵਾਈ ਦਿੰਦੇ ਅਸੀਂ ਐਡੀ ਆਪੋ ਧਾਪ ਕਿੱਧਰ ਨੂੰ ਜਾਊਗਾ ਸ਼ਹਿਰ ਕਹਿੰਦੇ 12 ਮਿਲੀਅਨ ਦਾ ਏਕੜ ਹੋ ਗਿਆ ਫਰੇਜ਼ਰ ਤੇ ਮੈਂ ਕਿਹਾ ਕਹਿੰਦੇ ਪੈਡ ਕੱਢ ਲਓ ਮਾੜੀਆਂ ਰਜਿਸਟਰੀਆਂ ਰਜਿਸਟਰੀਆਂ ਚੈੱਕ ਕਰ ਲਓ ਲੈ ਕਿਹਨੇ ਹੋਏ ਨੇ ਹੋਲਡ ਕਿਹਨੇ ਕੀਤੇ ਨੇ ਇਹ ਵੀ ਦੇਖ ਲਓ ਬਣੀਆਂ ਬਣਾਈਆਂ ਡਰਾਇੰਗਾਂ ਜ਼ੋਨਿੰਗਾਂ ਚੇਂਜ ਕਰ ਯੇ ਕਰ ਵੋ ਕਰ ਜਿਹਦਾ ਮਨ ਦੇ ਵਿੱਚ ਸੀ ਵੀ ਲਓ ਜੀ ਇਹ ਤਾਂ ਬਹੁਤ ਹੋ ਗਿਆ ਖਾਸ ਬੰਦਿਆਂ ਦੇ ਸ਼ਹਿਰ ਹੋ ਗਿਆ ਉਹਨਾਂ ਦੀਆਂ ਸਰਕਾਰਾਂ ਬਦਲਦੀਆਂ ਪਰ ਖਾਸ ਬੰਦਿਆਂ ਦੇ ਕੰਮ ਤਾਂ ਹੁਣ ਤੋਂ ਅੱਗੇ ਨਾਲੋਂ ਵੀ ਵੱਧ ਹੁੰਦੇ ਆ ਕੌਂਸਲਰ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਦਾ ਸਟਾਫ ਅੰਦਰ ਕੀ ਕਰਦਾ ਸਾਡੇ ਹੱਥ ਹੀ ਨਹੀਂ ਪੈਂਦਾ ਇਹ ਜਿਹੜੀ ਸ਼ਹਿਰ ਜਿਹਦੇ ਚ ਕਹਿੰਦੇ ਹੋ ਵੀ ਦੁਨੀਆਂ ਦਾ 12 ਹਜ਼ਾਰ ਬੰਦਾ ਹਰ ਸਾਲ ਆ ਕੇ ਵਸਦਾ ਹੈ ਸਾਰੇ ਬੰਦੇ ਨੂੰ ਪਿਆਰ ਕਰਦੇ ਨੇ ਤੇ ਇੱਥੇ ਘਰ ਆ ਜਿਹੜਾ ਪੁਰਾਣਾ ਵੀ 14 ਲੱਖ ਦਾ ਮਿਲਦਾ ਉਹ ਸ਼ਹਿਰ ਦੇ ਹਾਲਤ ਕਿਹੋ ਜਿਹੇ ਨੇ ਪੁਲਿਸ ਅਫੀਸਰ ਤੇ ਗੋਲੀ ਚੱਲਦੀ ਹੈ ਸਰੀ ਦੀ ਧੁੰਨੀ ਚ 82 ਤੇ 128 ਤੇ ਮੇਅਰ ਕਹਿੰਦਾ ਮੇਰੇ ਪੈਰ ਤੇ ਗੱਡੀ ਚੜਾਤੀ ਅੱਜ ਸਕੂਲ ਬੰਦ ਹੈ ਵੇਪ ਕਰਦੇ ਨੇ 14 ਸਾਲ ਦੇ ਜਵਾਕ ਸਕੂਲ ਚ ਪਹਿਲੀ ਵਰਸਾਲ ਗਏ ਰਿਲੀਜੀਅਸ ਧਾਰਮਿਕ ਸਕੂਲਾਂ ਚੋਂ ਗਈਆਂ ਬੱਚੀਆਂ ਜਦ ਦੇਖਦੀਆਂ ਨੇ ਵੀ ਵਾਸ਼ਰੂਮ ਚ ਬੈਠੀ ਕੁੜੀ ਵੇਪ ਕਰਦੀ ਹੈ ਕਿਹੜੇ ਕਿਹੜੀ ਕਿਹੜੀ ਗਵਰਨੈਂਸ ਦੀ ਗੱਲ ਕਰ ਰਹੇ ਹਾਂ ਅਸੀਂ 15-15, 16-16 ਵਰ੍ਹਿਆਂ ਦੇ ਭੱਠਾ ਕੱਢਦੇ ਆ ਕਾਰ ਦੇ ਵਿੱਚ ਬੈਠੇ ਨਿਊ ਡਰਾਈਵਰ ਦੇ ਸਾਈਂ ਤੇ ਅੱਗ ਲੱਗੀ ਉਹ ਫਿਰਦੇ ਆ ਤੁਰੇ ਕਿੱਥੇ ਆ ਪੁਲਿਸ ਜਿਹੜੀ ਰੱਖਣੀ ਹੈ RCMP ਰੱਖਣੀ ਆ ਸਰੀ ਪੁਲਿਸ ਰੱਖਣੀ ਆ ਤੇ ਹੁਣ ਜਦ ਰੱਬ ਹੋਰ ਹੋ ਜਾਣਾ ਉਹ ਗੱਡੀਆਂ ਚ ਵਰਦੀ ਬਦਲ ਕੇ ਬੰਦੇ ਹੋਰ ਹੋ ਜਾਣੇ ਨੇ ਜਿਹੜੇ ਹੁਣ ਨੇ ਉਹ ਨੀ ਫੜਦੇ ਦੇਖੋ ਆ ਕੇ ਆਥਣੇ ਵੀ ਕਿਵੇਂ ਸੁੱਕੇ ਦੇ ਭੱਠੇ ਚੱਲਦੇ ਆ ਆਪਣੇ ਪਾਰਕਾਂ ਦੇ ਵਿੱਚ ਆਥਣੇ ਵੱਡਿਆਂ ਪਾਰਕਾਂ ਦੇ ਬਾਹਰ ਗੱਡੀਆਂ ਖੜਦੀਆਂ ਝੋਲੇ ਲੈ ਕੇ ਨੌਜਵਾਨ ਮੁੰਡੇ ਅੰਦਰ ਵੜ ਜਾਂਦੇ ਤੇ ਪੀ ਕੇ ਵੀਰਾਂ ਰਾਤ ਨੂੰ 11 ਵਜੇ ਤੱਕ ਬੁਲਬਲੀਆਂ ਮਾਰਦੇ ਤੇ ਕਿੱਥੇ ਤੇ ਮਾਪੜ ਸਵੇਰੇ ਜਾਊਗਾ ਦਿਹਾੜੀ $100 ਦੀ ਉਹਨੂੰ ਥੱਲੇ ਆਇਲੈਕਸ ਫਰੇਜ਼ਰ ਤੇ ਦੇਖੀ ਕਿਵੇਂ ਘੇਰ ਲੱਗੇ ਹੋਏ ਨੇ ਇੱਕ ਇੱਧਰ ਤੁਰਲੇ ਪਾਸੇ ਖੜਾ ਹੁੰਦਾ ਡੈਲਟਾ ਦੇ ਨਾਲ ਜਿਹੜਾ ਸਰੀ ਟਰੱਕ ਜਿਹੜਾ ਟਰੱਕ ਪੋਲਾ ਏਰੀਆ ਇੰਟੈਗਰੇਟਡ ਰੋਡ ਡਿਵੀਜ਼ਨ ਪਤਾ ਨੀ ਕਿਹੜੀ ਲਿਖੀ ਹੁੰਦੀ ਹੈ ਉਹ ਪੁਲ ਉੱਤਰਲਿਆਂ ਨੂੰ ਉੱਪਰਲਿਆਂ ਨੂੰ ਸਾਰੀਆਂ ਗੱਡੀਆਂ 100 ਤੇ ਆਉਂਦੀਆਂ ਨੇ ਕੋਈ ਫਸ ਲਿਆ ਇੱਕ ਨਿਕਲਿਆ ਮੂਹਰਲਾ ਫਸ ਗਏ ਪਿਛਲੇ ਨਿਕਲ ਗਏ 4 ਲੇਨਾਂ ਉੱਪਰ ਰਹੀਆਂ ਨੇ ਐਲਕਸ ਫਰੇਜ਼ਰ ਤੋਂ ਸਾਊਥ ਨੂੰ ਆ ਰਹੇ ਆ 91 ਤੇ ਉਹਦੇ ਚ ਦੋ ਫੜੀ ਜਾਂਦੇ ਆ ਇਹ 70 ਦੀ ਇੱਥੇ ਸਪੀਡ ਆ ਜੀ 2 ਫੜ ਲਏ ਜਿਹੜੇ 98 ਲਾਂਘੇ ਪਿੱਛੇ ਨੇ ਮੂਹਰਲੇ ਫੜ ਲਏ ਆ ਜਾ 100 ਨੇ 72 ਨੇ ਦਿਹਾੜੀ ਕਮਾਉਣੇ 250 ਆ ਚੱਕ ਤੇ 3 ਪੁਆਇੰਟ ਸਿਰੇ ਲੱਗੀ ਹੋਈ ਆ ਕਹਾਣੀ ਜਿਹੜੇ ਸ਼ਹਿਰ ਦੇ ਵਿੱਚ ਤੁਸੀਂ ਕਹਿੰਦੇ ਹੋ ਬਈ ਇੱਥੇ ਤਾਂ ਇਹ ਤਾਂ ਅਸੀਂ ਸਿਟੀ ਆਫ ਪਾਰਕਸ ਆ ਉਹ ਪਾਰਕਾਂ ਦੇ ਵਿੱਚ ਦੇਖਿਆ ਜਾ ਕੇ ਕਦੇ ਕੀ ਹੁੰਦਾ ਤੇ ਜਿਹੜਾ ਫਸ ਗਿਆ ਦੰਦੇ ਚ ਉਹ ਖਿੱਚ ਲੈਣਾ ਤੇ ਇੱਕ ਤੋਂ ਇੱਕ ਫਿਰ ਇੱਕ ਮਿਨਿਸਟਰੀ ਦੂਜਾ ਘਰ ਚ ਕਲੇਸ਼ ਪੈਂਦਾ ਉਹਦੇ ਭੋਰਾ ਮੀਆਂ ਬੀਬੀ ਲੜਨਾ 7 ਮਿਨਿਸਟਰੀਆਂ ਆ ਜਾਂਦੀਆਂ ਜਵਾਕ ਦੇ ਬਈ ਤੇਰੇ ਜਵਾਕ ਲੈ ਕੇ ਜਾਣਾ ਤੂੰ ਚੱਕੋ ਸਮਾਨ ਚੱਕ ਖੇਸ ਨਿਕਲ ਬਾਹਰ ਇੱਕ ਫਿਰ ਲਾ ਕੇ ਸਟਿੱਕਰ ਜਿਹਾ ਇੱਕ ਜੇਬ ਤੇ ਕੌਂਸਲਰ ਉਤਰਦੇ ਨੇ ਫਿਰ ਅਸੀਂ ਦੱਸਾਂਗੇ ਤੈਨੂੰ ਹੁਣ ਜਵਾਕ ਜਿਹੜੇ ਪੈਦਾ ਕੀਤੇ ਨੇ ਇਹਨਾਂ ਨੂੰ ਕਿਵੇਂ ਕਰਨਾ ਕਿਵੇਂ ਸਾਂਭਣਾ ਅਜੇ ਤੈਨੂੰ ਕਲਾਸਾਂ ਲਵਾਈਏ ਇੱਥੇ ਫੰਡਿੰਗ ਆਈ ਹੈ 4 ਮਿਲੀਅਨ ਦੇ ਅੰਦਰ ਬੈਠ ਤੈਨੂੰ ਸਮਝਾਈਏ ਜਿਵੇਂ ਜ਼ਿੰਦਗੀ ਕਿਵੇਂ ਜਿਉਣੀ ਹੈ ਕੌਂਸਲਰਾਂ ਦੇ ਜਿਹੜੇ ਕੌਂਸਲਰ ਨੇ ਉਹ 40-50% 70% ਆਪ ਲੀਡਰ ਰਾਤ ਨੂੰ ਦਾਰੂ ਪੀਂਦੇ ਨੇ 70% ਦੇ ਡਿਵੋਰਸ ਹੋਏ ਨੇ ਉਹ ਦੱਸਦੇ ਨੇ ਵੀ ਟੱਬਰ ਕਿਵੇਂ ਰੱਖਣੇ ਤੁਸੀਂ
ਧੂਤਕੜਾ ਪੈਂਦਾ। ਸੋ ਇਹ ਇਹ ਜਿਹੜੇ ਇਸ਼ੂ ਨੇ, ਚਾਹੇ ਉਹ ਲੋਕਲ ਨੇ ਚਾਹੇ ਪ੍ਰੋਵਿੰਸ਼ੀਅਲ ਨੇ, ਸ਼ਹਿਰ ਕਿੱਥੋਂ ਪਤਾ ਲੱਗਣਾ ਸੁਰੱਖਿਅਤ, ਸ਼ਹਿਰ ਦੀ ਇਨਵੈਸਟਮੈਂਟ ਕਿੱਥੋਂ ਹੋਣੀ ਆ। ਅਗਲਾ ਨਿੱਤ ਕੱਢਦਾ ਜਵਾਕ, ਮੈਂ ਤੁਹਾਨੂੰ ਦੱਸਿਆ ਵੀ 5-7 ਸਾਲ ਪਹਿਲਾਂ ਜਵਾਕ ਬਾਹਰਲੇ ਸਕੂਲ ਚ ਕਿਤੇ ਯੂ ਲਿਵ ਇਨ ਸਰੀ, ਉਹ ਕਿਉਂ ਕਹਿੰਦੇ ਜਵਾਕ। ਹੁਣ ਸਮਾਂ ਕਿਸੇ ਡਿਬੇਟ ਤੇ ਕਿਸੇ ਇਕੱਠ ਚ ਕਿਤੇ ਕੋਈ ਕਿਤੇ ਭਾਈਚਾਰਾ ਇਹ ਜਿਹੜੇ 20-25 ਖੜੇ ਨੇ ਉਹਨੂੰ ਸੱਦ ਕੇ ਕਿਤੇ ਪੁੱਛ ਨੀ ਸਕਦਾ ਵੀ ਭਾਈ ਜਵਾਕ ਸਾਡੇ ਮਰਦ ਨੇ ਗੋਲੀਆਂ ਚੱਲਦੀਆਂ RCMP ਤੇ, ਬੰਬ ਦੀਆਂ ਥਰੈਟ ਸਕੂਲ ਜਵਾਕ ਅਸੀਂ ਭੇਜੇ ਪੜ੍ਹਨ, ਬੰਬ ਦੀ ਥਰੈਟਸ ਆ ਰਹੀਆਂ ਨੇ, ਤੁਸੀਂ ਕਿਹੜਾ ਕੱਦੂ ਆ ਤੇ ਕਿੱਥੇ ਰੱਖੇ ਜੀ ਤੀਰ ਮਾਰਨਾ ਜਾ ਕੇ? ਦੋ ਦੋ ਰੂਮਾਂ ਦੇ ਕਾਲਜ ਖੁੱਲੇ ਨੇ ਪਲਾਜ਼ਿਆਂ ਦੇ ਵਿੱਚ ਜਿੱਥੇ ਕਮਾਈਆਂ ਹੁੰਦੀਆਂ ਨੇ, ਤੇ ਪਤਾ ਕਿਹਨੂੰ ਨੀ ਉਹ? ਮਾਤੜ ਨੂੰ ਪਤਾ ਤੇ ਸਰਕਾਰਾਂ ਨੂੰ, RCMP ਨੂੰ ਤੇ ਹੋਰ ਪੁਲਿਸ ਨੂੰ, ਕਿਸੇ ਨੂੰ ਨੀ ਪਤਾ ਉਹ? 12:56 ਹੋਏ ਆ ਜੀ, ਤੇ ਸੁਖੀ ਤੁਸੀਂ ਏਅਰ ਤੇ ਹੋ ਲਾਈਨ ਨੰਬਰ 2। ਸਤਿ ਸ੍ਰੀ ਅਕਾਲ ਗਿੱਲ ਸਾਹਿਬ। ਸਤਿ ਸ੍ਰੀ ਅਕਾਲ ਜੀ। ਹਾਂਜੀ ਦੇਖੋ ਗਿੱਲ ਸਾਹਿਬ, ਆਪਾਂ ਤੁਸੀਂ ਆਪ ਹੀ ਦੇਖ ਲਓ, ਤੁਸੀਂ ਕਿੰਨੇ ਸਾਲਾਂ ਤੋਂ ਹੋ ਗਿਆ ਆਪਾਂ ਗੱਲ ਕਰਦੇ ਰਹੇ ਸਰੀ ਦੇ ਵਿੱਚ। ਜ਼ਿਆਦਾਤਰ ਆਪਣੀ ਕਮਿਊਨਿਟੀ ਜ਼ਿਆਦਾ ਕਰਕੇ ਹੈ ਨਾ, ਕਿਉਂਕਿ ਇੱਥੇ ਕਾਫੀ ਮਤਲਬ ਕਿ ਆਪਣੇ ਪੰਜਾਬੀ ਰਹਿੰਦੇ ਆ, ਸੋ ਇਹਨਾਂ ਨੂੰ ਲੱਗਦਾ ਵੀ ਇਹ ਤਰਾਲਾ ਹੀ ਪਾਈ ਜਾਣਾ ਇਹਨਾਂ ਨੇ, ਆਪਾਂ ਇਹਨਾਂ ਦੇ ਕੰਧ ਵਿੱਚ ਪਾਵੋ ਤੇ ਦੂਜੇ ਕੰਧ ਸਾਨੂੰ ਗੱਲ ਕੱਢ ਦੋ। ਸੋ ਮੈਨੂੰ ਤੇ ਇਹ ਲੱਗਦਾ ਵੀ ਚਾਹੇ ਉਹ RCMP ਹੈਗੀ ਆ, ਚਾਹੇ ਸਰੀ ਦੀ ਪੁਲਿਸ ਹੈਗੀ, ਇਹਨਾਂ ਦੇ ਮਤਲਬ ਕਿ ਪ੍ਰਣਾਲਾ ਉੱਥੇ ਦਾ ਉੱਥੇ ਰਹਿਣਾ। ਹੁਣ ਤੁਸੀਂ ਗੋਲੀ ਚੱਲੀ ਦੀ ਗੱਲ ਹੀ ਕਰਦੇ ਰਹੇ, ਤਾਂ RCMP ਦੇਖਿਆ ਜਾਵੇ ਜਾਂ ਮਤਲਬ ਕਿ ਅੱਜ ਜਿਹੜਾ ਆਪਣੇ ਸੁਲੇਮਾਨ ਹਾਈਟ ਦੇ ਵਿੱਚ, ਸੁਲੇਮਾਨ ਦੇ ਵਿੱਚ ਹੀ ਹੋਇਆ ਨਾ ਆਪਣੇ ਕਾਂਡ ਜਿਹੜਾ ਆਪਣੇ, ਉੱਥੇ ਵੀ ਤੁਸੀਂ ਦੇਖ ਲਓ ਵੀ ਇਹ ਕੁਛ ਨੀ ਹੋਣਾ ਆਪਣੇ, ਇੱਕ ਏਦਾਂ ਸੀ ਏਦਾਂ ਆਪਣੇ ਆਪਾਂ ਏਦਾਂ ਗੱਲਾਂ ਕਰੀ ਜਾਣੀ। ਆਪਾਂ ਲੋਕੀ ਉੱਥੋਂ ਆਏ ਸੀਗੇ ਵੀ ਚਲੋ ਚੰਗੀ ਲਾਈਫ, ਪਰ ਇੱਥੇ ਆ ਕੇ ਮਤਲਬ ਕਿ ਉਹੀ ਟ੍ਰੈਫਿਕ ਜਿਹੜਾ ਵਾਤਾਵਰਨ ਇੱਥੇ ਵੀ ਸ਼ੁਰੂ ਹੋ ਗਿਆ ਹੈਗਾ। ਮੈਨੂੰ ਵੀ ਪਤਾ ਲੱਗਦਾ ਇਹ ਤਾਂ ਹੁਣ ਰੱਬ ਨੇ ਕੋਈ ਇਹਨਾਂ ਨੂੰ ਸਮੱਸਿਆ ਬਖਸ਼ੇ ਕੋਈ, ਤਾਂ ਹੀ ਆਪਣੇ ਹੋ ਸਕਦਾ, ਅਦਰਵਾਈਜ਼ ਤੇ ਏਦਾਂ ਰਹਿਣਾ। ਥੈਂਕ ਯੂ। ਆਪਣੀ ਵੀ ਡਿਊਟੀ ਹੋਈ ਹੈ, ਆਪਾਂ ਵੀ ਇਹੀ ਕੰਮ ਕਰਨਾ ਤੇ ਦੇਖੀ ਜਾਊ ਜਿਵੇਂ ਗੱਲ ਬਣਦੀ ਹੈ। ਤੇ ਬੰਬ ਥਰੈਟ ਜਿਹੜਾ ਅੱਜ ਸਕੂਲ ਦੇ ਵਿੱਚ ਹੋਇਆ ਸੀ, ਸੁਲੇਮਾਨ ਹਾਇਰ ਸੈਕੰਡਰੀ ਸਕੂਲ ਆ ਜਿਹੜਾ ਬਿੱਲ ਸੈਂਟਰ ਵਾਲਾ ਸਕੂਲ ਆ ਇਹ, ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਕੁਝ ਵੀ ਹੋਵੇ, ਮਤਲਬ ਚਾਹੇ ਅਫਵਾਹ ਹੋਵੇ ਜਾਂ ਕੱਖ ਵੀ ਹੋਵੇ, ਪਰ ਸ਼ਹਿਰ ਆ ਯਾਰ ਇੱਕ, ਮਤਲਬ ਜਿੱਥੇ ਵੀ ਤੁਸੀਂ ਦੇਖਦੇ ਹੋ ਘਟਨਾਵਾਂ ਜਿਹੜੀਆਂ ਨੇ। ਅੱਜ ਹੁਣ ਮੇਅਰ ਨੇ ਉਹਨਾਂ ਨੂੰ ਕੀ RCMP ਵਾਲੇ ਨੇ, ਉਹ ਕਹਿੰਦੇ ਵੀ ਉਹ ਤੁਸੀਂ ਕਿਸੇ ਵੀ ਹੇਅਰਿੰਗ ਚ ਨਹੀਂ ਆ ਸਕਦੇ, ਕਿਸੇ ਵੀ ਗੈਦਰਿੰਗ ਚ ਨਹੀਂ ਆ ਸਕਦੇ। ਉਹ ਕਹਿੰਦੇ ਨੇ ਵੀ ਅਸੀਂ ਇਹ ਕੈਂਪੇਨ ਆ, ਅਸੀਂ ਆਪਣੀ ਇਹ RCMP ਰੱਖਣ ਵਾਲੇ। ਹੁਣ ਜਿਹੜੇ ਲੈਵਲ ਤੇ ਗੱਲ ਖੜੀ ਹੈ, ਇਸ ਗੱਲ ਤੋਂ ਰਿਵਰਸ ਕਿਵੇਂ ਹੋਏਗੀ, ਇਹ ਕਿਵੇਂ ਡਿਸੀਜਨ ਰਿਵਰਸ ਹੋਏਗਾ, ਇਹ ਗੱਲ ਜ਼ਰੂਰ ਸੋਚਣ ਦੀ ਬਣਦੀ ਹੈ। ਕਿ ਤੁਸੀਂ ਅਪਰੂਵਲ ਸੂਬਾ ਦੇਈ ਬੈਠਾ, ਬੋਰਡ ਬਣਾਈ ਬੈਠੇ ਨੇ, ਵਰਦੀਆਂ ਸਮਾਈ ਬੈਠੇ ਨੇ, ਕਾਰਾਂ ਨੂੰ ਰੰਗ ਕਰਾਈ ਬੈਠੇ ਹੈ, ਤੇ ਉਹਦੇ ਬਾਅਦ ਹੁਣ ਇਹਨੂੰ ਮਤਲਬ ਫਿਰ ਵਿੱਚ ਵਿਚਾਲੇ ਰਹਿ ਕੇ ਮਤਲਬ ਸਰੀ ਵਾਲੇ ਪੈਸੇ ਦੇਈ ਜਾਣਗੇ। ਲੋਕ ਜਿਹੜੇ ਨੇ ਉਹਨਾਂ ਦੇ ਪ੍ਰੋਪਰਟੀ ਟੈਕਸ ਵਧੀ ਜਾਣਗੇ, ਤੇ ਖਰਚੇ ਦੇਈ ਚੱਲੋ, ਘਰ 2 ਲੱਖ ਵਾਲਾ ਅੱਜ 14 ਲੱਖ ਦਾ ਹੋ ਗਿਆ, ਨਾ ਉਹਨੇ ਵੇਚਣਾ ਨਾ ਕੋਈ ਕਰਨਾ, ਤੁੰਨੀ ਚੱਲੋ ਉਹਨੂੰ ਉਹਨੂੰ 2 ਲੱਖ ਤੇ 14 ਦਾ ਕੀ ਫਰਕ ਆ, ਉਹਦੇ ਸਿਰ ਤੇ ਛੱਤ ਆ, ਉਹਨੇ ਕਿਹੜਾ ਵੇਚਣਾ, ਉਹਨੂੰ ਕਾਹਨੂੰ ਪੈਨਲਾਈਜ਼ ਕਰੀ ਜਾਂਦੇ, ਮਹਿੰਗਾ ਹੁੰਦਾ ਉਹਨੇ ਕਿਹੜਾ ਵੇਚਣਾ, ਜਿੱਦਣ ਵੇਚਿਆ ਤਾਂ ਉਹਨੂੰ ਲਾ ਲਓ ਟੈਕਸ। ਐਨੀਵੇਜ਼ ਅੱਜ ਅਗਲੇ ਮੁੱਦੇ ਤੇ ਆਪਾਂ ਚੱਲਾਂਗੇ, ਉਦੋਂ ਪਹਿਲਾਂ ਪ੍ਰਿਤਪਾਲ ਸਿੰਘ ਜੀ ਸੇਖੋਂ ਮੇਰੇ ਨਾਲ ਨੇ ਲਾਈਨ ਨੰਬਰ 2। ਸੇਖੋਂ ਸਾਹਿਬ ਸਤਿ ਸ੍ਰੀ ਅਕਾਲ। ਤੁਹਾਡੇ ਲਿਸਨਰ ਨੂੰ ਜੀ, ਤੇ ਸਭ ਤੋਂ ਦੇਖੋ ਤੁਸੀਂ ਹਮੇਸ਼ਾ ਲੋਕਾਂ ਨੂੰ ਤਕਰੀਬਨ ਹਲੂਣਾ ਦਿੰਦੇ ਰਹਿੰਦੇ ਹੋ ਕਿ ਜਾਗੋ, ਕੁਛ ਕਰੋ, ਕੁਛ ਸਮਝੋ। ਸਰੀ ਦੀ ਸਮੱਸਿਆ ਹਮੇਸ਼ਾ ਕਿਉਂ ਦੀ ਕਿਉਂ ਰਹੀ ਹੈਗੀ ਹੈ? ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਵਾਰੀ ਇਲੈਕਸ਼ਨ ਜਿਹੜੀ
ਹੋਈ ਸੀਗੀ ਉਹਦੇ ਵਿੱਚ 400 million dollars ਦਾ ਗੈਂਗ ਐਂਡ ਵਾਇਲੈਂਸ ਨੂੰ ਰੋਕਣ ਦੇ ਫੰਡ ਦੀ ਰੌਲਾ ਪਾ ਕੇ ਇਲੈਕਸ਼ਨ ਜਿੱਤ ਲਈ ਸੀਗੀ ਸਾਡੇ ਸਰੀ ਦੇ ਐਮ ਪੀ ਐ ਔਰ ਬਾਅਦ ਚ ਪਤਾ ਲੱਗਾ ਕਿ ਉਹ 7.5 million dollars ਹੀ ਸਿਰਫ ਸਰੀ ਨੂੰ ਮਿਲਿਆ ਹੈਗਾ ਜਿੰਦਾ ਹੁਣ ਇਹ ਢੰਡੋਰਾ ਪਿੱਟ ਰਹੇ ਪਹਿਲਾਂ 400 million ਤੋਂ ਉੱਪਰ ਦਾ ਪਿੱਟ ਰਹੇ ਸੀਗੇ ਹੁਣ ਇਹ ਪਿੱਟ ਰਹੇ ਨੇ 7.5 ਦਾ ਹੈਰਾਨੀ ਉਦੋਂ ਹੁੰਦੀ ਹੈ ਕਿ 7.5 million ਦਾ ਕੋਈ ਸੌ ਪਤਾ ਹੈ ਕਿੱਥੇ ਗਿਆ ਕਿਹੜੀਆਂ ਕਿਹੜੀਆਂ ਸੰਸਥਾਵਾਂ ਨੂੰ ਦੇਤਾ ਔਰ ਉਹ ਸੰਸਥਾਵਾਂ ਦੀ ਕ੍ਰੈਡੀਬਿਲਿਟੀ ਕੀ ਹੈ ਕਿ ਲੋਕਾਂ ਦਾ ਉਹਨਾਂ ਤੇ ਵਿਸ਼ਵਾਸ ਹੈਗਾ ਔਰ ਐਮ ਪੀਆਂ ਦੀ ਕੋਈ ਜਿੰਮੇਵਾਰੀ ਨੀ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਤੇ ਉਹ ਕਹਿੰਦੇ ਜੀ ਅਸੀਂ ਤਾਂ ਸਿਟੀ ਆਫ ਸਰੀ ਨੂੰ ਦੇਤਾ ਪਹਿਲਾਂ ਸਵਾਲ ਤੋਂ ਪਹਿਲਾਂ ਬੜੇ ਪਲੰਦੇ ਬੰਨੇ ਸ਼ੁਰੂ ਕੀਤੇ ਅਸੀਂ 7.5 million dollars ਲਿਆਂਦਾ ਜੀ ਗੈਂਗ ਐਂਡ ਵਾਇਲੈਂਸ ਨੂੰ ਕੰਟਰੋਲ ਕਰਨ ਲਈ ਇਹ ਕੀਤਾ ਉਹ ਕੀਤਾ ਉਹਦੇ ਚ ਇੰਨੇ ਬੱਚੇ ਅਸੀਂ ਕੱਢੇ ਨੇ ਜੀ 25,000 ਦੇ ਕਰੀਬ ਬੱਚਿਆਂ ਦਾ ਦੱਸਿਆ ਵੀ 25,000 ਦੇ ਕਰੀਬ ਬੱਚੇ ਅਸੀਂ ਗੈਂਗਾਂ ਤੋਂ ਜਾਨ ਤੋਂ ਬਚਾ ਲਏ ਇਹ ਕਰ ਲਿਆ ਉਹ ਕਰ ਲਿਆ ਜਦੋਂ ਸਵਾਲ ਕੀਤਾ ਗਿਆ ਕਿ 7.5 million dollars ਖਰਚ ਕਿੱਥੇ ਹੋਇਆ ਉਹਦਾ ਇੱਕੋ ਰਟਿਆ ਰਟਾਇਆ ਜਵਾਬ ਸਿਟੀ ਆਫ ਸਰੀ ਨੂੰ ਦੇਤੇ ਸੀ ਸਿਟੀ ਆਫ ਸਰੀ ਨੂੰ ਪੁੱਛਿਆ ਪਤਾ ਕੁਛ ਹੁੰਦਾ ਨੀ ਇਹਨਾਂ ਨੂੰ ਸਾਡੇ ਕੋਲ ਮਿਲੀਅਨ ਐਂਡ ਮਿਲੀਅਨ ਫੰਡਿੰਗ ਹੁੰਦੀ ਹੈ ਜਿਹੜੀ ਨਾ ਸਿਟੀ ਕਲੇਮ ਕਰ ਪਾਉਂਦੀ ਹੈ ਨਾ ਐਮ ਪੀ ਆ ਕੇ ਦੱਸਦੇ ਨੇ ਰੀਕ੍ਰੀਏਸ਼ਨਲ ਐਕਟੀਵਿਟੀਜ਼ ਲਈ ਫੰਡ ਹੁੰਦੇ ਨੇ ਫੈਡਰਲ ਲੈਵਲ ਦੇ ਬਜਟ ਦੇ ਵਿੱਚ ਪ੍ਰੋਵੀਜ਼ਨਾਂ ਹੁੰਦੀਆਂ ਨੇ ਇਹਨਾਂ ਐਮ ਪੀਆਂ ਨੂੰ ਸਿਰਫ ਭੋਗਾਂ ਤੋਂ ਇਲਾਵਾ ਤੇ ਆਪਣੇ ਬਿਜ਼ਨਸ ਤੋਂ ਇਲਾਵਾ ਹੋਰ ਕੁਛ ਨੀ ਦਿਖਦਾ ਤੇ ਇਸੇ ਕਰਕੇ ਸਰੀ ਵਾਲਿਆਂ ਨੇ ਭੋਗ ਮੰਤਰੀ ਨਾ ਦਿੱਤਾ ਹੈਗਾ ਐਮ ਪੀ ਸਾਹਿਬਾਨ ਦਾ ਔਰ ਇੱਕ ਦਾ ਦਿੱਤਾ ਹੈਗਾ ਉਹ ਸਵੇਰੇ ਵਾਕ ਕਰਕੇ ਆਪਣੀ ਫੋਟੋ ਪਾ ਦਿੰਦਾ ਕੁੱਤੇ ਨੂੰ ਘੁਮਾ ਕੇ ਵੀ ਇੰਨੇ ਕਿਲੋਮੀਟਰ ਮੈਂ ਵਾਕ ਕਰਕੇ ਆ ਗਿਆ ਉਹਦੇ ਸੋਸ਼ਲ ਮੀਡੀਆ ਰੋਜ਼ ਦੇਖ ਲਿਆ ਕਰੋ ਆਹ ਤੇ ਇਹਨਾਂ ਦੇ ਕੰਮ ਰਹੇ ਨੇ ਤੇ ਅਸੀਂ ਸਰੀ ਨੂੰ ਕਿਵੇਂ ਬਦਲ ਸਕਦੇ ਹਾਂ ਜੇ ਲੋਕ ਹੀ ਨਹੀਂ ਬਦਲਣਗੇ ਲੋਕ ਆਪਣੇ ਐਮ ਪੀ ਨਹੀਂ ਬਦਲਣਗੇ ਤਾਂ ਸਰੀ ਕਿਵੇਂ ਬਦਲ ਜੂਗੀ ਜਿੰਨਾ ਜਿੱਥੇ ਲੋਕ ਆਪਣੇ ਐਮ ਪੀ ਨੂੰ ਬਦਲਣ ਦੀ ਤਾਕਤ ਰੱਖਦੇ ਆ ਔਰ ਬਦਲਦੇ ਰਹਿੰਦੇ ਨੇ ਉਹਨਾਂ ਦੇ ਵਾਸਤੇ ਹਮੇਸ਼ਾ ਐਮ ਪੀ ਕੰਮ ਕਰਦੇ ਨੇ ਇੱਥੇ ਤਾਂ ਇੱਕ ਸਿਸਟਮ ਬਣ ਗਿਆ ਕਿ ਤੂੰ ਮੇਰਾ ਤੇ ਮੈਂ ਤੇਰਾ ਬਾਕੀ ਸਭ ਕੁਛ ਦੱਬੀ ਚੱਲੋ ਸਿਟੀ ਦੇ ਵਾਸਤੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਐਸ ਟੀ ਡੀ ਸੀ ਦੇ ਰਿਜ਼ੋਲਵ ਜਦੋਂ ਹੋਈ ਹੈ ਉਹਦੇ ਸਾਨੂੰ ਫੰਡ ਦੱਸੇ ਉਹਦੇ ਐਸਟ ਦੱਸੇ ਜਾਣ ਅਜੇ ਤੱਕ ਕਿਸੇ ਵੀ ਕੌਂਸਲਰ ਨੇ ਆ ਕੇ ਸਾਨੂੰ ਐਸਟ ਨਹੀਂ ਦੱਸੇ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕਰ ਰਹੇ ਹਾਂ ਬਹੁਤ ਲੋਕ ਕਰ ਰਹੇ ਨੇ ਕੋਈ ਜੁਡੀਸ਼ੀਅਲ ਇਨਕੁਆਇਰੀ ਦਾ ਆਰਡਰ ਨਹੀਂ ਹੋ ਰਿਹਾ ਐਸ ਸੀ ਡੀ ਸੀ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਸਰੀ ਹੋਮਲੈਸ ਸੁਸਾਇਟੀ ਨੂੰ ਰਿਜ਼ੋਲਵ ਕੀਤਾ ਉਹਦੇ ਫੰਡਾਂ ਨੂੰ ਕਿਵੇਂ ਰਿਕਵਰ ਕਰਨਾ ਹੋਮਲੈਸਾਂ ਨੂੰ ਘਰਾਂ ਤੱਕ ਕਿਵੇਂ ਪਹੁੰਚਾਉਣਾ ਉਹਦੇ ਬਾਰੇ ਕੋਈ ਗੱਲ ਨਹੀਂ ਹੋ ਰਹੀ ਹੁਣ ਮੈਨੂੰ ਕੰਸਰਨਾਂ ਬਹੁਤ ਜ਼ਬਰਦਸਤ ਤਰੀਕੇ ਨਾਲ ਆ ਰਹੀਆਂ ਨੇ ਕਿ ਇੱਥੇ ਆਪਣੀ ਜ਼ੋਨਿੰਗ ਚੇਂਜ ਕਰਾਉਣ ਤੇ ਦੇਖੋ ਮੇਅਰ ਕੌਂਸਲ ਤੇ ਕੋਈ ਐਲੀਗੇਸ਼ਨ ਨਹੀਂ ਹੈਗਾ ਪਰ ਕੁਛ ਕਿੰਗ ਮੇਕਰਾਂ ਤੇ ਐਲੀਗੇਸ਼ਨ ਲੱਗਣੇ ਸ਼ੁਰੂ ਹੋ ਗਏ ਮਿਲੀਅਨ ਐਂਡ ਮਿਲੀਅਨ ਡਾਲਰ ਬਾਹਰੋਂ ਅੰਡਰ ਟੇਬਲ ਲੈ ਜਾਂਦੇ ਨੇ ਟੇਬਲ ਦੇ ਲਈ ਇੱਥੇ ਇੱਕ ਕਸੀਨੋ ਬੰਦ ਹੋਇਆ ਜਿੱਥੇ ਚੋਰੀ ਦੇ ਕ੍ਰੈਡਿਟ ਕਾਰਡ ਯੂਜ਼ ਕੀਤੇ ਜਾਂਦੇ ਸੀਗੇ ਸਾਲਾਬੱਧੀ ਹੋ ਰਹੇ ਸੀਗੇ ਪਹਿਲੀ ਮੇਅਰ ਕੌਂਸਲਾਂ ਨੂੰ ਪਤਾ ਸੀਗਾ ਆਰ ਸੀ ਐਮ ਪੀ ਬਾਰ ਬਾਰ ਰਿਪੋਰਟ ਕਰ ਰਹੀ ਸੀ ਉਹ 24 ਘੰਟੇ ਦੇ ਵਿੱਚ ਬੰਦ ਹੋਇਆ ਜੀ ਕਿੰਗ ਜਾਰਜ 70 ਦੇ ਉੱਪਰ ਔਰ ਉਹਦੀ ਕੰਸੋਲ ਕਿਸੇ ਵੀ ਮੀਡੀਆ ਨੂੰ ਨਹੀਂ ਮਿਲੀ ਵੀ ਉਹਦਾ ਰੀਜ਼ਨ ਕੀ ਸੀ ਮੇਅਰ ਨੂੰ ਐਕਸ਼ਨ ਕਿਉਂ ਲੈਣਾ ਪਿਆ ਔਰ ਜਿਹੜੇ ਉੱਥੇ ਚੋਰੀ ਦੇ ਕ੍ਰੈਡਿਟ ਕਾਰਡ ਸਵੈਪ ਹੁੰਦੇ ਸੀਗੇ ਉਹਨਾਂ ਦਾ ਇਨਵੈਸਟੀਗੇਸ਼ਨ ਕਿਉਂ ਨਹੀਂ ਹੋਈ ਦੇਖੋ ਬਹੁਤ ਕੁਛ ਹੈਗਾ ਸਰੀ ਦੇ ਅੰਦਰ ਮੈਨੂੰ ਰੋਜ਼ ਇੰਨੀਆਂ ਇੰਪੋਰਟੈਂਟ ਇਨਫੋਰਮੇਸ਼ਨ ਆਉਂਦੀਆਂ ਨੇ ਲੋਕ ਕਾਲਾਂ ਕਰ ਕਰ ਕਹਿੰਦੇ ਸੀ ਕੋ ਸਭ ਕੁਛ ਕਰੋ ਕੁਛ ਕਰੋ ਕੁਛ ਕਰੋ ਤੇ ਹੁਣ ਸਮਾਂ ਆ ਗਿਆ ਕਿ ਅਸੀਂ ਪ੍ਰੋਵਿੰਸ਼ੀਅਲ ਗੌਰਮੈਂਟ ਨੂੰ ਵੀ ਕਚਹਿਰੀ ਚ ਖੜਾ ਕਰੀਏ ਸਿਟੀ ਨੂੰ ਵੀ ਕਰੀਏ ਤੇ ਫੈਡਰਲ ਤਾਂ ਆਲਰੇਡੀ ਹੈ ਹੀ ਕਚਹਿਰੀ ਦੇ ਵਿੱਚ ਖੜੀ ਹੈ ਹੁਣ ਮੈਂ ਲੋਕਾਂ ਨੂੰ ਇੱਕ ਵੀ ਅਪੀਲ ਕਰਦਾ ਕਿ ਘੱਟੋ ਘੱਟ ਤੁਸੀਂ ਇੱਕ ਐਮ ਪੀ ਤੇ ਬਦਲੋ ਆਪਣੇ ਆ ਜਿਹੜੇ ਦੋ ਜੰਮ ਨੇ ਤਾਂ ਲਾ ਦੋ ਮੈਂ ਇਸੇ ਲਈ ਕਹਿੰਦਾ ਦੋ ਜੰਮ ਲਾਓ ਟਰੂਡੋ ਭਜਾਓ ਕੈਨੇਡਾ ਬਚਾਓ ਤੇ ਮੈਂ ਬਾਰ ਬਾਰ ਅਪੀਲ ਕਰਦਾ ਬਾਰ ਬਾਰ ਅਪੀਲ ਕਰਦਾ ਲੋਕਾਂ ਨੂੰ ਸਮਝਣਾ ਪੈਣਾ ਦੇਖੋ ਜੇ ਇਹਨਾਂ ਨੇ ਪ੍ਰੋਵਿੰਸ਼ੀਅਲ ਗੌਰਮੈਂਟ ਬਦਲੀ ਹੈ ਤਾਂ ਉਹਨਾਂ ਦੇ ਹੁਣ ਦੇਖ ਲਏ ਨਾ ਤੁਸੀਂ ਕਾਰੇ 16-16 ਸਾਲ ਪੈਸੇ ਲਿੱਤੇ ਬਗੈਰ 6-6 ਹੈਕਟਰ ਜ਼ਮੀਨ ਦੇਤੀ ਵੈਨਕੂਵਰ ਸਿਟੀ ਸ਼ਹਿਰ ਦੇ ਵਿੱਚ ਮਾਰਕੀਟ ਟੈਚਰ ਪਾਰਕ ਦੇ ਨਾਲ ਜਿਹੜਾ ਇਹੋ ਜਿਹੇ ਹਾਲਾਤ ਜਦੋਂ ਹੋਣ ਤੁਹਾਡੀਆਂ ਜ਼ਮੀਨਾਂ ਲੁਟਾਈਆਂ ਜਾ ਰਹੀਆਂ ਹੋਣ ਬਗੈਰ ਪੈਸੇ ਲਿੱਤੇ 334 million ਦੀ ਜ਼ਮੀਨ ਵੇਚੀ 35 million ਜਮ੍ਹਾਂ ਕਰਾ ਕੇ 221 million ਦੇ ਦਿਓ ਜੀ 16 ਸਾਲ ਬਾਅਦ ਇਹ ਕਿਹੜੇ ਇਨਸਾਫ਼ ਨੇ ਜੀ ਇਹਨੂੰ ਇਹ ਤਾਂ ਉਹ ਕੰਮ ਹੋ ਗਿਆ
चोरां दा माल डांगा दा गाज यह सारी सिटिया दे विच है बिलियन बिलियन डॉलर इन्हां कोल रिजर्व फंड पिया जी और जिहड़ी आरसीएमपी नूं हटाउण दी गल कर रहे ने पहला कहते 600 मिलियन डॉलर खर्चा आ जू और हूं पता लगे कि 64 या 69 मिलियन के करीब सिर्फ खर्चा आना है और प्राइवेट मतलब के जे तुसी सिटी पुलिस के कारगुजारी बाकी शहर च देख सकते बहुत वधिया हैगी आ तां फिर मतलब कि असीं अपोज क्यों करिए और असीं रिजल्ट देख चुके हैं कि भी जे मेयर दे अधीन पुलिस चीफ होवे ऑटवर्ड जवाब लैण दी बजाय ਉਹ ਸਵੇਰੇ ਪੁੱਛ ਸਕਦਾ ਘਰ ਬੁਲਾ ਕੇ ਵੀ ਔਰ ਦਫ਼ਤਰ ਚ ਬੁਲਾ ਕੇ ਵੀ ਦੱਸ ਵੀ ਆ ਕਿਵੇਂ ਹੋਈ ਆ ਹੁਣ ਗੋਲੀ ਚੱਲ ਗਈ ਹੈ ਹੈ ਕੋਈ ਜਵਾਬ ਬੰਬ ਥ੍ਰੈਟ ਆ ਗਈ ਹੈ ਜਵਾਬ ਬੇਕਅਪ ਸਰੀ ਨੇ ਰੈਲੀ ਕੀਤੀ ਸੀਗੀ ਬੱਚੇ ਖੇਡਣ ਗਏ ਮਾਪਿਆਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਲਾਲਾ ਨਾਲ ਕੀ ਹਾਲ ਹੋਇਆ ਕੋਈ ਜਵਾਬ ਮਿਲਿਆ ਇੱਕੋ ਜਵਾਬ ਰਟਿਆ ਰਟਾਇਆ ਵੀ ਨੋਜ਼ ਦੀਸ ਗਾਏ ਪਲੀਜ਼ ਨੋਜ਼ ਦੈਮ ਇਹ ਕੋਈ ਜਵਾਬ ਨਹੀਂ ਹੈਗਾ ਸਕੂਲਾਂ ਦੇ ਵਿੱਚ ਸ਼ਰੇਆਮ ਡਰੱਗ ਵਿਕਦੀ ਹੈ ਗੁਰਪ੍ਰੀਤ ਕੌਰ ਜੀ ਆ ਕੇ ਪਿੱਟਦੇ ਨੇ ਇਹ ਜੇ ਹਜ਼ਾਰਾਂ ਮਾਪੇ ਪਿੱਟਦੇ ਨੇ ਕਿਉਂ ਨੀ ਰੁਕਦੀ ਕਿਉਂ ਨੀ ਉਹਨੂੰ ਕੰਟਰੋਲ ਕਰਦੇ ਕਲਾਜਿਆਂ ਦੇ ਵਿੱਚ ਸਕੂਲਾਂ ਦੇ ਬਾਹਰ ਜਿੱਥੇ ਪੀਜੇ ਲੱਗੇ ਉੱਥੇ ਸ਼ਰੇਆਮ ਵਿਕਦੀ ਆ ਪੁਲਿਸ ਨੂੰ ਦਿਖਦਾ ਨੀਗਾ ਲੋਕਾਂ ਨੂੰ ਦਿਖਦਾ ਪੁਲਿਸ ਨੂੰ ਕਿਉਂ ਨੀ ਦਿਖਦਾ ਤਾਂ ਇਹ ਹਾਲਾਤ ਜਿਹੜੇ ਨੇ ਇਹਨਾਂ ਦੇ ਵਿੱਚ ਮੈਂ ਇੱਕੋ ਹੀ ਅਪੀਲ ਕਰਦਾ ਆਪ ਭਜਾਓ ਦੋ ਉਦੋਂ ਹਟਾਓ ਕੈਨੇਡਾ ਬਚਾਓ ਬਸ ਮੇਰੀ ਇਹੀ ਧੰਨਵਾਦ ਜੀ ਸ਼ਰੀ ਦੇ ਲੋਕਾਂ ਦੀ ਥੈਂਕ ਯੂ ਜੀ ਧੰਨਵਾਦ ਜੀ ਸੇਖੋ ਸਾਹਿਬ ਮਨਜੀਤ ਸਿੰਘ ਜੀ ਨੰਬਰ 3 ਹਾਂਜੀ ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਮੈਂ ਤਾਂ ਸਿਰਫ ਇੱਕੋ ਗੱਲ ਕਰਨੀ ਚਾਹੁੰਦਾ ਸੀ ਆਪਣੇ ਪੁਲਿਸ ਵਾਲੇ ਇਸ਼ੂ ਤੇ ਦੇਖੋ ਇਸ ਤੋਂ ਪਰੇ ਹੋਰ ਕੀ ਹੋ ਸਕਦਾ ਆ ਤੇ ਸ਼ਰੇ ਆਮ ਦਿਨ ਦਿਹਾੜੇ ਜਿੱਦਾਂ ਤੁਸੀਂ ਕਿਹਾ ਸਰੀ ਦੀ ਧੁਨੀ ਦੇ ਵਿੱਚ ਇੱਕ ਬੰਦਾ ਪੁਲਿਸ ਵਾਲਾ ਉਹਨੂੰ ਰੋਕੇ ਤੇ ਉਹ ਮੂਹਰੇ ਪੁਲਿਸ ਵਾਲੇ ਤੇ ਦੋ ਗੋਲੀਆਂ ਮਾਰ ਕੇ ਭੱਜ ਰਹੇ ਤੇ ਪੁਲਿਸ ਵਾਲਿਆਂ ਨੇ ਜੜ ਤਰ੍ਹਾਂ ਪਵੇ ਉਹਦੇ ਮਗਰ ਪਿੱਛਾ ਕਰਨ ਦੀ ਜਾਂ ਉਹਨੂੰ ਲੱਭਣ ਦੀ ਤੇ ਜਾਂ ਜਿੱਦਾਂ ਕਹਿੰਦੇ ਫਿਰ ਪੂਛ ਲੈ ਕੇ ਲੱਤਾਂ 'ਚ ਤਾਂ ਉਹ ਵਾਪਸ ਦੂਜੇ ਪਾਸੇ ਨੂੰ ਭੱਜ ਜਾਣ ਤੇ ਏਦਾਂ ਦੀ ਪੁਲਿਸ ਤੋਂ ਕਰਾਉਣਾ ਕੀ ਆ ਜੇ ਕੱਲ੍ਹ ਨੂੰ ਕਿਸੇ ਬੰਦੇ ਨੂੰ ਲੋੜ ਪੈ ਜਾਵੇ ਤੇ ਮੇਰੇ ਮਗਰ ਕੋਈ ਗੰਨ ਵਾਲਾ ਤੇ ਮੈਨੂੰ ਪੁਲਿਸ ਦੀ ਲੋੜ ਆ ਉਹ ਪੁਲਿਸ ਕਿੱਦਾਂ ਬਚਾ ਲੂ ਜਿਹੜੀ ਪੁਲਿਸ ਆਪੇ ਆ ਉਹਨੂੰ ਨੀ ਬਚਾ ਸਕਦੀ ਤੇ ਜਦੋਂ ਏਦਾਂ ਦੀਆਂ ਗੱਲਾਂ ਸੁਣਦੇ ਆ ਕਰਦੇ ਆ ਫਿਰ ਕਹਿੰਦੇ ਆ ਤੇ ਇਹਦੇ ਨਾਲ ਸਿਟੀ ਦੀ ਆਪਣੀ ਪੁਲਿਸ ਹੋਵੇ ਤਾਂ ਫਿਰ ਜਿਹੜੇ ਉਹਨਾਂ ਦੇ ਹਾਲਾਤੀ ਆ ਉਹ ਚੀਕਦੇ ਆ ਮੈਨੂੰ ਤਾਂ ਇੱਦਾਂ ਦੇ ਜਿੱਦਣ ਵਾਲੇ ਸੁਣਿਆ ਮੈਨੂੰ ਤਾਂ ਉਦਣ ਦੀ ਹੈਰਾਨੀ ਬਹੁਤ ਆ ਗਿਲ ਸਾਹਿਬ ਇਹ ਪੁਲਿਸ ਆ ਜਾਂ ਇਹ ਕੀ ਆ ਜਿਹਨਾਂ ਨੂੰ ਸਿਰਫ ਆਪਣੀ ਜਾਨ ਦਾ ਆ ਬਹਾਨਾ ਲਾ ਦਿੰਦੇ ਆ ਤੇ ਉਹਦੇ ਨਾਲ ਜੀ ਪਬਲਿਕ ਸੇਫਟੀ ਖਰਾਬ ਹੋਊ ਦੇਖੋ ਇਦੋਂ ਪਰੇ ਬੰਦੇ ਨੂੰ ਫੜਨ ਦਾ ਉਹਦਾ ਖੁਰਾ ਖੋਜ ਲੱਭਣ ਦਾ ਬੈਸਟ ਮੌਕਾ ਕੀ ਹੋ ਸਕਦਾ ਜਿਹੜਾ ਸ਼ਰੇ ਆਮ ਪੁਲਿਸ ਦੇ ਉੱਤੇ ਗੋਲੀ ਚਲਾ ਕੇ ਬੰਦਾ ਭੱਜਿਆ ਹਾਂ ਜੀ ਬਹੁਤ ਦੁੱਖ ਹੁੰਦਾ ਸੁਣ ਕੇ ਗੱਲਾਂ ਬਾਤਾਂ ਪਰ ਕੁਛ ਚੇਂਜ ਹੋਣਾ ਚਾਹੀਦਾ ਧੰਨਵਾਦ ਜੀ ਅੱਛਾ ਇੱਕ ਗੱਲ ਹੈ ਥੈਂਕ ਯੂ ਧੰਨਵਾਦ ਮਨਜੀਤ ਸਿੰਘ ਜੀ ਇਸ ਵਾਰ ਦਾ ਜਿਹੜੀ ਗੱਲਬਾਤ ਈਵਨ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਵੀ ਨੇ ਹਰਵੀਰ ਆ ਕੁੜੀ ਪਿਛਲੇ ਦਿਨੀ ਬੋਲ ਕੇ ਗਈ ਆਪਣੇ ਪਰਮੀਰ ਸੋਰੀ ਤੇ ਉਹਦੀ ਉਸ ਦਿਨ ਦੀ ਗੱਲਬਾਤ ਤੋਂ ਬਾਅਦ ਲੋਕ ਇੰਟਰਸਟ ਲੈ ਰਹੇ ਨੇ ਵੀ ਯਾਰ ਇਹ ਜਿਹੜੀ ਚਾਹੇ ਇੰਨੀ ਬੇਸਿਕਲੀ ਜਦ ਤੁਸੀਂ ਸੱਚ ਤੇ ਪਹਿਰਾ ਦੇਣਾ ਹੈ ਪਾਰਟੀਆਂ ਕਿੱਥੇ ਚੱਲਣਗੀਆਂ ਤੁਹਾਨੂੰ ਤੇ ਇਹਨੂੰ ਜਿਹੜਾ ਇਹਨੂੰ ਕਿਵੇਂ ਐਕਸੈਪਟ ਕਰਨਗੀਆਂ ਫਿਰ ਇਵੈਂਚੁਅਲੀ ਫਿਰ ਲੋਕਾਂ ਨੂੰ ਇਹੋ ਜਿਹੇ ਲੋਕਾਂ ਲਈ ਬੰਦਾ ਬੋਲਦਾ ਕੋਈ ਤਾਂ ਲੋਕ ਫਿਰ ਪਾਰਟੀ ਤੋਂ ਉੱਪਰ ਉੱਠ ਕੇ ਵੀ ਪਾਰਟੀ ਨੀ ਅਸੀਂ ਬੰਦਾ ਜਿਤਾਉਣਾ ਪਾਰਟੀ ਦੇ ਚੱਕਰ ਦੇ ਵਿੱਚ ਪੈਣ ਦੇ ਨਾਲੋਂ ਜਦ ਹੁਣ ਕੋਸ਼ਿਸ਼ ਕਰਕੇ ਯੰਗ ਜਵਾਕ ਨੇ ਸਾਡੇ ਕੋਸ਼ਿਸ਼ ਤਾਂ ਕੀਤੀ ਨਾ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਚਲੋ ਚੇਂਜਸ ਆਉਣਗੀਆਂ ਸਮਾਂ ਲੱਗੂ ਪਰ ਆਉਣਗੀਆਂ ਜ਼ਰੂਰ ਇਹ ਨੀ ਹੈ ਕਿ ਨਹੀਂ ਆਉਣਗੀਆਂ ਆਉਣਗੀਆਂ ਸੁਖੀ ਲਾਈਨ ਨੰਬਰ 2 ਤੁਸੀਂ ਇਰਤੇ ਹੋ ਸਤਿ ਸ਼੍ਰੀ ਅਕਾਲ ਸਾਹਿਬ ਮੈਂ ਫਿਰ ਮੈਂ ਇੱਕ ਸ਼ੇਅਰ ਕਰਨਾ ਸੀ ਤੁਹਾਡੇ ਨਾਲ ਆਪਣੇ ਜਿੱਦਾਂ ਆਰਸੀਐਮਪੀ ਦੀ ਗੱਲ ਚੱਲੀ ਆ ਸੋ ਮੇਰੇ ਘਰ ਦੇ ਵਿੱਚ ਚੋਰੀ ਹੋ ਗਈ ਸੀ ਜੀ ਆਪਣੇ 2015 ਦੇ ਵਿੱਚ ਸੋ ਆਰਸੀਐਮਪੀ ਵਾਲੇ ਆਏ ਮੇਰੇ ਕੋਲ ਐਵੀਡੈਂਸ ਵੀ ਸੀਗਾ ਆਪਣੇ ਮੇਰੇ ਕੈਮਰੇ ਦੇ ਵਿੱਚ ਉਹਦੀ ਬੰਦੇ ਦੀ ਫੋਟੋ ਵੀ ਆ ਗਈ ਮੈਂ ਉਹਨਾਂ ਨੂੰ ਕਿਹਾ ਯਾਰ ਦੇਖੋ ਆਹ ਬੰਦਾ ਤੁਸੀਂ ਲੱਭੋ ਇਹਨੂੰ ਕਹਿੰਦੇ ਜੀ ਏਦਾਂ ਅਸੀਂ ਬਸਨੇ ਲੱਭ ਨੀ ਸਕਦੇ ਤੇ ਮੈਂ ਕਿਹਾ ਤੇ ਤੁਸੀਂ ਇੱਥੇ ਕਰਨ ਗਏ ਆਏ ਕਹਿੰਦਾ ਮੇਰੇ ਘਰ ਦੇ ਵਿੱਚ ਵੀ ਚੋਰੀ ਹੋ ਗਈ ਸੀ ਮੈਂ ਕਿਹਾ ਜੇ ਤੁਸੀਂ ਆਪਣੇ ਘਰ ਨੂੰ ਨੀ ਪ੍ਰੋਟੈਕਟ ਕਰ ਸਕਦੇ ਤੇ ਤੁਸੀਂ ਲੋਕਾਂ ਦੇ ਘਰਾਂ ਨੂੰ ਕਿੱਦਾਂ ਪ੍ਰੋਟੈਕਟ ਕਰੋਗੇ
ਸੋ ਉਹਨਾਂ ਨੇ ਆਪਣਾ ਕੀਤਾ ਵਗੈਰਾ ਪਰ ਉਹਨਾਂ ਨੇ ਕੁਛ ਨਹੀਂ ਹੋਇਆ। ਮੇਰੀ ਕੁਦਰਤੀ ਮੇਰੇ ਕੋਲ ਇੰਸ਼ੋਰੈਂਸ ਹੈਗੀ ਸੀ ਤੇ ਮੇਰੇ ਟੂਲਾਂ ਦੀ ਤੇ ਮੈਨੂੰ ਚਲੋ ਇੰਸ਼ੋਰੈਂਸ ਨੇ ਕਵਰ ਕਰ ਲਿਆ। ਸੋ ਇਹ ਹਾਲ ਆ ਜੀ ਆਪਣੇ ਆਰਸੀ ਐਮ ਪੀ ਦਾ। ਤੇ ਉਹ ਮਤਲਬ ਕਿ ਦੇਖੋ ਜੇ ਉਹ ਆਪਣੇ ਘਰ ਨੂੰ ਨੀ ਪ੍ਰੋਟੈਕਟ ਕਰ ਸਕਦੇ ਲੋਕਾਂ ਨੂੰ ਕੀ ਉਹ ਆਪਣੇ ਉਹਨਾਂ ਦੇਖ ਦੇਖ ਰੇਖ ਕਰਨਗੇ ਜੀ। ਥੈਂਕ ਯੂ। ਪਰਸਿਊ ਨਹੀਂ ਕਰਦੇ ਫਿਰ ਉਹ ਜਦੋਂ ਗੱਡੀ ਭਜਾ ਕੇ ਗਏ ਨੇ ਗਾਹਾਂ ਕਿਸੇ ਸਿਵਲੀਅਨ ਦੇ ਵਿੱਚ ਗੱਡੀ ਮਾਰਨ। ਇਸ ਤਰ੍ਹਾਂ ਹੀ ਏਅਰਪੋਰਟ ਤੋਂ ਹੋਇਆ ਜਦ ਪੁਲਿਸ ਤੇ ਚਲਾਈ ਗੋਲੀ ਤਾਂ ਉਹ ਪਿੱਛੇ ਨੀ ਆਏ ਉਹ ਕਹਿੰਦੇ ਨਾ ਨਾ ਗੱਡੀ ਮਾਰਨਗੇ ਕਿਸੇ ਚ। ਕਿਸੇ ਮਿੱਤਰ ਦਾ ਆਇਆ ਮੈਸੇਜ ਮੈਨੂੰ ਚਲੋ ਅਮੈਰੀਕਾ ਦੀਆਂ ਆਪਣੀਆਂ ਪਾਲਿਸੀਆਂ ਨੇ ਐਲਏ ਤੋਂ ਕਹਿੰਦੇ ਸਾਡੇ ਪੁਲਿਸ ਤੇ ਗੋਲੀ ਚਲਾ ਕੇ ਭੱਜੇ ਤਾਂ ਸਹੀ ਬੰਦਾ ਉਹ ਕਹਿੰਦਾ ਜਿਉਂਦਾ ਹੀ ਨੀ ਛੱਡਦੇ ਉਹਨੂੰ ਉਹਨੂੰ ਕੋਟਾ ਕਾਟਾ ਵਾਲਾ ਨੀ ਛੱਡਦੇ ਉਹ ਭੇਜਣ ਨਵੇੜਦੇ ਨੀ। ਚਲੋ ਮੈਂ ਇਹ ਨੀ ਹੱਕ ਚ ਨੀ ਉਹਦੇ ਉਹ ਦੇਸ਼ ਦੀਆਂ ਆਪਣੀਆਂ ਪਾਲਿਸੀਆਂ ਨੇ ਮੈਂ ਇਹ ਨੀ ਕਹਿੰਦਾ ਵੀ ਉਹ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਤੇ ਅਸੀਂ ਮਨੁੱਖੀ ਹੱਕਾਂ ਦਾ ਰੌਲਾ ਪਾਵਾਂਗੇ ਵੀ ਇਸ ਤਰ੍ਹਾਂ ਨੀ। ਪਰ ਐਟਲੀਸਟ ਕਲਪਰੇਟ ਆ ਜਿਹੜਾ ਉਹ ਫੜਿਆ ਤਾਂ ਜਾਵੇ। ਕੰਗ ਸਾਹਿਬ ਕੀ ਕਹਿੰਦੇ ਹੋ ਲਾਈਨ ਨੰਬਰ 3 ਤਾਂ ਤੁਸੀਂ ਕਿਹਾ ਹੋਣ ਤਾਂ ਹੁਣ ਇੱਥੇ ਵੀ ਇੱਦਾਂ ਲੱਗ ਪੈਣੀ ਹੈ ਜਿੱਦਾਂ ਐਲਏ ਵਾਲੀ ਹੋਈ ਗੱਲ। ਇਹ ਚੰਬਾ ਜਦੋਂ ਸਾਰਿਆਂ ਨੂੰ ਲੱਗਦਾ ਹਨਾ ਵੀ ਦੇਖੋ ਪੁਲਿਸ ਅਫਸਰ ਆ ਉਹਨੂੰ ਦੱਸਣਾ ਜ਼ਿਆਦਾ ਟ੍ਰੇਨਿੰਗ ਹੋਣੀ ਉਹਦੇ ਨਾਲ ਗੋਲੀ ਚਲਾਉਣ ਦੀ ਕੰਸਰਨ ਆ ਜਾਂਦਾ ਕੈਨੇਡਾ ਦੇ ਨਾਂ। ਹੁਣ ਜੇ ਉਹ ਗੋਲੀ ਚਲਾਉਂਦਾ ਸੇਫਟੀ ਕੰਸਰਨ ਆ ਜਾਂਦਾ। ਇਹ ਤੁਹਾਨੂੰ ਪਤਾ ਹੋਣਾ ਪਿੱਛੇ ਜੇ ਕਈ ਸੂਹ ਵੀ ਹੋਏ ਪੁਲਿਸ ਅਫਸਰ ਜੇ ਗੋਲੀ ਚਲਾ ਦਿੰਦਾ ਉਹ ਆਪਣੀ ਗੱਡੀ ਅਨਕੰਟਰੋਲ ਕਰਦਾ ਦੂਜੀ ਗੱਡੀ ਚ ਮਾਰਦਾ ਕਿਉਂਕਿ ਰੋਡ ਅਕਸਰ ਬਿਜੀ ਏਰੀਆ ਨਾ ਵੀ ਬਿਜੀ ਔਰ ਹਾਈਵੇ ਤੇ ਥੋੜਾ ਸਿਸਟਮ ਹੋਰ ਹੋ ਜਾਂਦਾ ਪਬਲਿਕ ਤੁਰੀ ਵੀ ਜਾਂਦੀ ਆ। ਹਾਂਜੀ ਇਹਦਾ ਮਤਲਬ ਜਿਹੜਾ ਬੰਦਾ ਗੋਲੀ ਚਲਾ ਰਿਹਾ ਉਹਦਾ ਕੰਸਰਨ ਗੱਡੀ ਭਜਾਉਂਦਾ ਵੀ ਹੋਊਗਾ। ਉਹ ਮੇਰੇ ਵਰਗੇ ਹੋਰ ਦੂਜੇ ਪਾਸੇ ਚਾਰ ਉਹਨਾਂ ਚ ਗੱਡੀ ਮਾਰਦਾ ਉਹ ਬੰਦਾ ਕੋਈ ਮਰ ਜਾਂਦਾ। ਹੁਣ ਅਗਲੇ ਸੋਚਦੇ ਵੀ ਜੇ ਇਹਦਾ ਮੂਰਖਾ ਤੱਕ ਫੜ ਲੈਣਗੇ ਕਿਤੇ ਨਾ ਕਿਤੇ ਹੁਣ ਗੱਡੀ ਆਸੇ ਪਾਸੇ ਮਾਰਦਾ ਉਹ ਹੋਰ ਵੇਗ ਨਾ ਮਾਰਿਆ ਜਾਂਦਾ ਜੇ ਪੁਲਿਸ ਵਾਲਾ ਗੋਲੀ ਚਲਾਈ ਜਾਂਦਾ ਟਾਇਰ ਤੇ ਮਾਰਦਾ ਕੁਛ। ਇਹ ਕੋਈ ਨਾਂ ਹੀ ਆ ਮੈਨੂੰ ਲੱਗਦਾ ਵੀ ਮੈਨੂੰ ਕਿਸੇ ਨੇ ਮਾੜਾ ਪੂਰਾ ਤਾਂ ਮੈਨੂੰ ਪਤਾ ਇਹ ਹੈਗਾ ਸੇਫਟੀ ਕੰਸਰਨ ਦਾ ਨਾਂ ਆ ਇਸ ਕਰਕੇ ਜਿਹੜਾ ਇਹਨਾਂ ਨੇ ਵੀ ਹੁਣ ਦਾਅ ਪਾ ਲਿਆ ਗੋਲੀ ਚਲਾ ਦਿੰਦੇ ਆ ਵੀ ਸਾਡੇ ਮਗਨ ਇਹ ਫਿਰ ਪਿੱਛਾ ਕਰਦੇ ਨੀ ਉਹਦਾ। ਹਾਂਜੀ ਜਿੱਦਾਂ ਅਮੈਰੀਕਾ ਵਾਲੇ ਨੇ ਗੱਡੀਆਂ ਮਾਰ ਮਾਰ ਕੇ ਤਾਂ ਤੋੜ ਦਿੰਦੇ ਉਹਦਾ। ਪਰ ਇਹਦੇ ਚੱਲੀ ਇਹ ਨਾਂ ਚੇਂਜ ਕਰਨਾ ਪੈਣਾ ਫਿਰ ਹੋਣੀ ਆ ਗੱਲ। ਪਰ ਇਹ ਪਹਿਲੇ ਪੈਰ ਸੇਫਟੀ ਕੰਸਰਨ ਲੈ ਲੈਂਦੇ ਆ। ਇਸ ਚੱਕਰ ਚ ਮੇਰੇ ਖਿਆਲ ਪੁਲਿਸ ਵਾਲਾ ਪਿੱਛੇ ਨੀ ਗਿਆ ਉਹਦੇ ਇਹਨੇ ਵੀ ਡਰਦਾ ਨੀ ਗਿਆ ਜਾਂ ਕਿੱਦਾਂ। ਗੱਲ ਇਹ ਆ ਜਾਂਦੀ ਵੀ ਗੋਲੀ ਉਹਨੂੰ ਵੀ ਚਲਾਉਣ ਨੀ ਆਉਂਦੀ ਪਿੱਛੋਂ ਚਲਾਉਂਦਾ ਸ਼ੀਸ਼ਾ ਤੋੜਦਾ ਜਾਂ ਵੱਟ ਅਗਰ ਸ਼ੀਸ਼ਾ ਤੇ ਮਾਰਦਾ ਭਾਵੇਂ ਪਰ ਇਹ ਰੁਕ ਜਾਂਦੇ ਆ ਜਦੋਂ ਕੋਈ ਮੂਹਰੋਂ ਏਦਾਂ ਦਾ ਐਕਸ਼ਨ ਕਰਦੇ। ਪਰ ਉਹਨਾਂ ਨੇ ਹੁਣ ਡਾਲ ਉਹ ਗੋਲੀ ਚਲਾਉਣ ਦੀ ਕਰਦੇ ਆ ਤੇ ਫੁੰਦੇ ਚਿੱਤਰ ਲੱਭ ਲੈਣਗੇ। ਪਰ ਇਹ ਓਵਰਆਲ ਲਾ ਚੇਂਜ ਹੋਣਾ ਦੇਖ ਆਪਣੇ ਲੋਕਾਂ ਨੇ ਪਿੱਟਣਾ ਫਿਰ ਦੇਖ ਲਓ। ਪਰ ਹੈਗਾ ਕੰਸਰਨ। ਧੰਨਵਾਦ ਜੀ। ਧੰਨਵਾਦ ਜੀ। ਧੰਨਵਾਦ ਸਰ। ਲਾਈਨ ਨੰਬਰ 4 ਐਨੀਵੇਜ਼ ਅਗਲਾ ਵਿਸ਼ਾ ਮੈਂ ਸ਼ੁਰੂ ਕਰਨਾ ਤੁਹਾਡੇ ਨਾਲ। ਹੁਣ ਪੁਲਿਸ ਦੀ ਤਾਂ ਸ਼ੁਰੂ ਚ ਮੈਂ ਗੱਲ ਕਰ ਲਈ ਜਿਹੜੀ ਕਰਨੀ ਸੀ। ਘਰਾਂ ਦੀ ਜਿਹੜੀ ਦਾ ਬਹੁਤ ਕੰਸਰਨ ਹੈ। ਦੇਖੋ ਹੁਣ ਹਰ ਇੱਕ ਨੇ ਆਪਣੇ ਤੌਰ ਤੇ ਸੋਚਣਾ। ਮੈਨੂੰ ਨਾ ਸਮਝ ਚ ਲਿਆ ਕਰੋ ਗੱਲ ਆਪਾਂ ਕਰਨੀ ਹੈ। ਜਿਹੜੇ ਘਰ ਬਣਾਉਂਦੇ ਆ ਇੱਕ ਇੱਕ ਦੋ ਦੋ ਉਹਨਾਂ ਨੇ ਕਹਿਣਾ ਯਾਰ ਸਾਡੇ ਅਗੇਂਸਟ ਹੈ। ਜਿਹੜੇ ਇੱਕ ਤੋਂ ਘਰ ਵੱਧ ਲੈ ਕੇ ਕਿਰਾਏ ਤੇ ਰੱਖੀ ਬੈਠਿਆ ਉਹਨਾਂ ਨੂੰ ਵੀ ਇਸ ਗੱਲ ਤੋਂ ਤੰਗੀ। ਇੱਕ ਬੰਦਾ ਹੈ ਜਿਹੜਾ 1500 ਦੋ ਬੈਡਰੂਮ ਦੀ ਬੇਸਮੈਂਟ ਲਈ ਬੈਠਾ ਹੈ ਉਹ ਕਹਿੰਦਾ ਯਾਰ ਮੈਂ ਕਦ ਮੈਨੂੰ ਕਦ ਕੌਂਡੋ ਮਿਲੂ। ਦੋ ਬੈਡ ਇੱਕ ਬੈਡਰੂਮ ਦਾ ਕੌਂਡੋ 5-6 ਸਾਲ ਪੁਰਾਣਾ 600 ਸਕੇਅਰ ਫੁੱਟ 3.5-3 ਲੱਖ 3.5 ਲੱਖ ਦਾ ਮਿਲਦਾ। ਤੇ ਇਹ ਸ਼ਹਿਰ ਦੇ ਵਿੱਚ 2002-3 ਦੇ ਵਿੱਚ ਇੱਥੇ ਨਿਊਟਨ ਚ 76 ਤੇ ਕਿੰਗ ਜਾਰਜ ਦੇ ਨੇੜੇ ਬਣ ਗਏ ਸੀ ਕੌਂਡੋ ਨਵੇਂ ਬਣਾਏ ਸੀ ਆਪਣੇ ਭਾਈਚਾਰਿਆਂ ਨੇ ਮਿੰਤਰਾ ਦੇ ਨਾਲ ਵੀ ਆ ਦੋ ਦੋ ਬੈਡਰੂਮ ਲੈ ਲਓ ਯਾਰ ਕੋਈ 70,000 ਦਾ ਲੈ ਲਓ ਕੋਈ 80,000 ਦਾ ਲੈ ਲਓ ਲੈ ਤਾਂ ਲਓ। ਅਗਲਾ ਕਹਿੰਦਾ ਇਹਦੇ ਚ ਕਿਵੇਂ ਰਹਾਂਗੇ ਅਸੀਂ ਅਸੀਂ ਤਾਂ ਉਈਓ ਨੀ ਸਮਝਦੇ ਇਹਦੇ ਮਨ ਚ ਸੀ। ਹੁਣ ਗੱਲ ਇੱਥੇ ਚੱਲੀ ਵੀ ਚਲੋ ਕੌਂਡੋਮੀਨੀਅਮ ਇਹ ਮਿਲ ਜਾਵੇ ਸਿਰ ਤੇ ਛੱਤ ਹੋਵੇ ਆਪਣੀ। ਹੁਣ ਇਸ ਦੀ ਅਫੋਰਡੇਬਿਲਟੀ ਤੇ ਗੱਲ ਚੱਲਦੀ ਹੈ ਬਈ ਇਹਨੂੰ ਕਿਵੇਂ ਜਿਹੜਾ ਆਮ ਲੋਕਾਂ ਦੀ ਪਹੁੰਚ ਚ ਰੱਖਿਆ ਜਾਵੇ ਘਰ। ਹੁਣ ਇਸ ਨੂੰ ਬਿਜ਼ਨਸ ਦੇ ਤੌਰ ਤੇ ਜਦ ਕੋਈ ਕਹਿਣਾ ਤਾਂ ਨਹੀਂ ਜਾਵੇ ਤਾਂ ਜ਼ਰੂਰ ਉਹ ਤਾਂ ਬਿਜ਼ਨਸ ਥੋੜਾ ਹੁਣ ਲੋਕਾਂ ਨੇ ਕਣਕ ਖਾਣੀ ਹੈ। ਅਗਲੇ ਗੋਦਾਮ ਭਰ ਕੇ ਰੱਖ ਲੈਣ ਤੇ ਲੋਕਾਂ ਨੂੰ ਕਣਕ ਨਾ ਦੇਣ ਤੇ ਮਹਿੰਗੀ ਦੇਣ ਉਹ ਬਿਜ਼ਨਸ ਥੋੜਾ ਉਹਦਾ ਤਾਂ ਨੈਸੈਸਿਟੀ ਹੈ। ਅੱਛਾ ਇਹਦੇ ਤੇ ਉਹ ਕਹਿੰਦਾ ਠੀਕ ਹੈ ਕਮਰਸ਼ੀਅਲ ਰੀਅਲ ਸਟੇਟ ਹੋਵੇ ਲੋਕ ਬਣਾਉਣ ਵੱਡੀਆਂ ਮਲਟੀ ਫੈਮਿਲੀ ਬਣਾਉਣ ਵੱਡੇ ਟਾਊਨ ਹਾਊਸ ਕੰਪਲੈਕਸ ਬਣਾਉਣ ਜੇ ਬਣਾਉਣ ਬਹੁਤ ਬਣਾਉਣ ਸਾਰਾ ਘਰ ਵਾਲਾ ਜਿਹੜਾ ਵੀ ਇੱਕ ਤੋਂ ਵੱਧ ਘਰ ਜੇ ਕੋਈ ਲੈਂਦਾ ਉਹਦਾ ਟੈਕਸ ਵੱਧ ਹੋਵੇ ਤੀਜੇ ਵਾਲੇ ਤੇ ਉਦੋਂ ਵੱਧ ਹੋਵੇ ਚੌਥੇ ਵਾਲੇ ਤੇ ਉਦੋਂ ਵੱਧ ਹੋਵੇ ਬੰਦਾ ਨਾ ਲੈ ਕੇ ਰੈਂਟ ਤੇ ਚੜਾਵੇ। ਸਪਲਾਈ ਤੇ ਡਿਮਾਂਡ ਦੀ ਗੱਲ ਆ ਵੱਧ ਘਰ ਹੋਣਗੇ ਤਾਂ ਸਸਤੇ ਹੋ ਸਕਦੇ ਆ ਇੱਕ ਸਕੂਲ ਆਫ ਥਾਟ ਹੈ।
6 महीने पहला राजेंद्र शर्मा जी साडे दोस्त ने इंजीनियर ने नाभे तो बाहर मिडल ईस्ट चो रहे ने ते बहुत सिहरद सज्जन ने ते साडा कोई जिहड़ा असी दोस्त आ सारे ते जी हरवीर गरेवाल होनी शर्मा जी मेनू कहते कहते ऐसा कुछ एक कहानी हो सकती है शहर आपां कोई जमीन दे दे 25-30 टाउन हाउस बना दिए आपां भी जमीन शहर की जे कि पी हो एक एकड़ एकड़ च 20-22 बन जाते हैं शहर लई जाए पैसा एक एकड़ चो $200 सारा टाउन हाउस सातों स्ट्रैका लै लैन जमीन का 20 जे बने 4000 हो गया एक एकड़ चो साल का 50000 हो गया एक एकड़ चो पता नहीं किन्ने एकड़ पी है वो कंस्ट्रक्शन कॉस्ट है जी $3,00,000 है बंदे नूं कहण वी मित्रा गांह तू बेच नहीं सकता रह इहदे च आ दे बना रहा ते बिल्डर लाया कोई बिल्डर नूं कहो बई 20,000 पर यूनिट तैनूं दवांगे आ चक बिल्डर बना दे 2 साल 1.5 साल च $4,00,000 उहनूं बन गया 20 यूनिट जे बने जां कोई बिल्डर नूं लाया वी सोसायटी सैट कर लवां गल तां जमीन दा रौला कंस्ट्रक्शन कॉस्ट चलो ठीक है थोड़ी बहुती उपर है गल तां जमीन दी है वी शहर दे कोल अपनी जमीन सूबे को अपनी कराउन लैन फैडरल को अपनी आरएलओ टूल ने कहा ना भी मैं हूं जी गवर्नमेंट बिल्डिंग्स बड़िया ने जिड़िया यूज नहीं हो रही है उन्होंने मैं दफ्तर के कमरे बना देने 5 लाख घर जगमीत सिंह कह रहे हैं भी मैं बना दू पर वही गल जिद तक पकड़ चाहिए वो अभी कराउन लैन पी है हजारा ही किले हजारा ही देश की जमीन पी है हजारा ही किले जब चहेते बनते हैं सूबे वाले बनते नहीं दस के गए ना सिखो साहब अपने चहेते बंटी है कराउन लैंड लिबरल्स ने बीसी लिबरल्स ने हले दोबारा सरकार बनाने फिर भी असी सरकार बनानी है नवे नवे लिया के ना भी 10 साल जवाक खड़ाने ने 10 साल बाद असी फिर लीडरशिप रेस चाहे उन्होंने समय जब मिनिस्टर से जेड़े हुए ने कराउन लैंड बंटी है ना हिसाब किने देना कल क्रिस्टी फिर आज भी 15 साल हो जवाक वड्डा होगा हम फिर प्रीमियर बनना है जो उस समय कम हुए थे अकाउंटेबिलिटी किने देनी है सो क्राउन लैंड जे शहर हो गए सूबा हो गए जे उन्हें अफोर्डेबल करना हो गए जमीन चाहिए सिर्फ जमीन भी वह पैसे लैन एक एकड़ च 20 टाउन हाउस बनते हैं $200 लै लैन पर टाउन हाउस 4000 एक एकड़ चो हो गया साल का 50,000 एक एकड़ चो हो गया जे 20 एकड़ ने 20 एकड़ टोटल $1,000,000 सरकार में चले गया एक साल च उही $1,000,000 के दो इतने क्लीनिक खोल दो सरी च वाक इन क्लीनिक जिथे थोड़ा कंट्रोल होगा तो खबर तो बरू तो उड़ा पोली तो उड़ी है पर कुत्ता छाबे च रोटी लाए पर जेठ नू नहीं चाके फड़ाने वो कहानी तो वो शर्मा जी तो जी हरवीर अफोर्डेबल हाउसिंग अफोर्डेबल हाउसिंग सारे रौला पाने लगे ने वो कहना मैं 5 लाख बना दू 5 लाख तोड़ है ये जिहड़ी महंगाई है तो ग्रेटर वैनकूवर से ग्रेटर टोरंटो च अग लगी हुई है वड्डिया शहरां च इत्थे पादवे माड़ा जिहा 5-4 लाख का अज 6,60,000 का अफोर्ड जिहड़ा जिहड़ी एवरेज प्राइस है सारे कनेडा च 5-6 लाख तक तो चुभदा नहीं किसी नूं कुछ अज दे दो 5-6 लाख तो जिन्ना रेंट दिता वो रही जाना उन्हें 1,500 नाल 2,000 एक टाउन हाउस के एक एकड़ चार बनते हैं 4 लाख कंस्ट्रक्शन कॉस्ट है देवे बंदा जिन्हें रहना और भाई साहब बेच नहीं सकता ट्रस्ट जोड़ा बने स्ट्रैटा स्ट्रैटा से गवर्नमेंट जोड़े ऑफिशियल हो स्ट्रैटा से रहना तो जिन्हें साल रहना हूं भी जी आ लैंड है हूं भी जी तुम मल्टी फैमिली जाने हाई राइज या टाउन हाउसा चो जमीन थोड़ू कितने मिलती है कदम तुम बेच के बाहर जाना की पता कि हिस्से चाहनी है अजीरला कि 90 साल बाद उन्दर होना जिंदर ढा के जमीन कट्ठे वाले बेच सकते हैं कितने जा दोबारा डिवेलपमेंट करे हम आखिरी 90 बंदे रह गए अच्छ तो 90 साल 90-50 टाउन हाउस 90 ही टाउन हाउस ने 90 बंदे रह गए अच्छ तो 90 साल ला लो या 80 साल उधर उन्होंने डिसाइड कर लिया चलो हम ढा के बना लिए कंस्ट्रक्शन कॉस्ट आप दे दें वो जमीन का मालिक अज तो पता ही नहीं कि ट्रांजिशन करना 10 जगह 12 जो बिकता वो
अगला दूजे पास चले जाता हूं कड़ा सटैटर वाली जमीन की मालकी है किसी की। यह बहुत एक वैलिड है जिसनों तुम आराम कर सकते लिया कोई लाइसेंस बिल्डर तुम बथेरे कोर्स कार्स उन्होंने करवाए हुए ने जब लीकी कांडो करके जगाड़ बने अं पूरा गोल्डन कैंपल वेले लीकी कांडो तो फिर वह कहते भी होम वारंटी वाले लियाने हूं दस सरी च बनता घर बैठे ने अगले जॉर्जिया च आर्मी मंजिल से नहत्तर दफ्तर ही नहीं लाता सारा दिन धक्के खाता मुड़े आता जमीन दे दो क्राउन लैंड पही पांच किले दे दो सौ घर बन गया सौ टाउन हाउस बन गया सौ तो रहन अज तो सौ मार्केट से चले जाएंगे जिन्हें नहीं रहना सीधा ले लो अफोर्डेबल तो हो जू जिहड़ा बिल्डर का मार्जन है वह तो उन्ना ही रहना उन्हें जमीन सस्ती मिलने लग जाए सस्ती बेचन लग जाए जो जमीन है चार लाख का एकड़ चार मिलियन का एकड़ा सस्ती किमें बेच लो पांच हजार स्क्वेयर फुट लॉट सत्त लाख की रॉ मिल रही है साढ़े चार लाख सिटी वाले कंस्ट्रक्शन कॉस्ट पाइपा शाइपा साढ़े ग्यारह चुन प्लस कैरिंग कॉस्ट बारह लाख का उन्होंने पीती है वो कितने थोड़ू अठ लाख की दे दे जमीन और चार मिलियन वाला एकड़ दो मिलियन का बिकन लग जाए तो थोड़ी आपे ही वो चार लाख घट गई। सो ये बनाने तुम नॉन लाइसेंस बिल्डर ला के मित्रा बना बिड प्राइस बिड मटीरियल बनाना आह आह मटीरियल लाना है तो तेन देवे इनी कॉस्ट मटीरियल साडा डेजिग्नेटेड एक ही मटीरियल हो तेन देवे भी हजार पर यूनिट या बना भी लाया चार लाख डालर डेढ़ साल खत्म कहानी करो मौजा बाद जो कोई अपग्रेड करता वेचता अच्छ वो चार लाख कॉस्ट है इनफ्लेशन महंगाई के रेट के नाल अज तो तीन सालों बेचता इन्ने परसेंट बढ़िया चार लाख वाला पांच का बिकू नवा बंदा पांच वाला आज बस इं भी चार वाला दस का बिकू चल अगे लैदा लख डाल तुर जा लैदा अपना घर लैदा। सो एक घर के लिविंग रूम से पॉलिसिया बन दी जिन्हें बनाया ने कम्यूनिटी लिए काम करना अज सोसायटियां बनिया नहीं हुई मोहाली के सोसायटिया के मकान की ने लॉयर्स एसोसीएशन वकीलों की डॉक्टर की उन्होंने कट्ठे करके जमीन खरीद के अपने प्लाट बना रहे उन्होंने तो सोसायटिया ने कहते इतने सोसायटिया के प्लाट नहीं बन सकते उत्थे तो जमीन है नहीं इतने तो हजारा ही किला पै फेडरल की अड अड सूबे की अड शहर की अड और हूं गल है भी जट जटा के कोकू नारायण का जिन्हों की यारी बड़िया ना उन्हें सत्थरी पैन नहीं देनी मरना पांच पांच सौ किला ले बैठा तो उजड़ जाएंगे अज असी दो बिलियन के मालक हाँ यह तो पुठी गल करते प्रोजेक्ट आता पहला छापड़ के उत्थे पहला बह जाते अगले डेढ़ वाला छे एकड़ छे मिलियन का एकड़ हो गया बस देख सही तू चार चार मिलियन बन गया चार एकड़ ने सोलह मिलियन चल इतने सोलह हजार नहीं कमा हों वर्कर से मरीजल कोई अठ दस साल दूगा किश्तां आउणगे बागड़ ले जाएंगे खो के हाथ चो बैंक वाले साह कढ़ा देंगे तो उधर शहर को मोरटोरियम लाना तू अपलाई नहीं कर सकता डाढ़े आउणगे लैके तीजे दिन एप्लीकेशन कर देंगे उधर मोरटोरियम नहीं लगता शरा इन तो चारे नहीं ना कर सकते लटाउन हाउस मीटिंग कितने सद लवे कम्यूनिटी मैं खड़ू आके सामने खन बिल्डर आके पिछे सिटी वाला काउंसलर दवे जवाब पहली गवर्नमेंट वाला भाई होया कि नहीं साजे नाल होया बारह चौदह मिलियन की लाके दो सौ मिलियन की बेच दिया चार साल किसी ने नौ साल किश्तां दित्तियां किने तुसीं किहड़ी गल करदे हो किहड़े देश की गल किहड़ियां पॉलिसी दीआं गल्लां करदे अफोर्डेबल हाउसिंग यह घर के एक लिविंग रूम के गल की यह जो रोशन दिमाग कम्यूनिटी बंदे बैठे है पहला भी आईसीबीसी वाली पॉलिसी जी अज डेविड ईबी ने अडैप्ट की है शुरुआत जी है हरवीर सिंह गरेवाल ने की शोआ तो शुरू हुई क्योंकि मैं यह माण है कि मैनू मान देना चाहिए जिन्हें गल मेरे कान च पाई कल मैं कहना यह मेरी पॉलिसी मेरी कहदी पॉलिसी है कई होस्ट ने जोड़े वह कहना साड़ी पॉलिसी है थोड़ी कहदी पॉलिसी थोनू कहीं सुझा ना पहला फिर थोड़े कान च उन्हें गल कह दी तुम गल करती तो थोड़ी पॉलिसी होगी नहीं जिन्हें कही गल वो पॉलिसी
ਇਹ ਉਹ ਲੋਕ ਨੇ ਜਿਹੜੇ ਘਰ ਘਰ ਚ ਬੈਠ ਕੇ ਕੰਮ ਕਰਦੇ ਆ, ਜਿਹੜੇ ਸਰਕਾਰੀ ਨੌਕਰ ਨਹੀਂ ਹੈਗੇ। ਆਹ ਹੁਣ ਇਹਨੂੰ ਦੱਸੋ ਵੀ ਕਿਹੜਾ ਇਹ ਰਾਕਟ ਸਾਇੰਸ ਆ ਜਿਹੜੀ ਘਰ ਸਸਤੇ ਨਹੀਂ ਕਰ ਸਕਦੇ। ਆਪਾਂ ਨੂੰ ਸਮਝਾ ਕੇ ਹਟਿਆ, ਸਿੰਪਲ ਹੈ। ਅੱਜ ਲੈ ਮੈਂ ਮੈਨੂੰ ਅੱਜ ਕੋਈ ਕਹੇ ਵੀ ਸ਼ਹਿ ਦਿੰਦਾ ਇੱਕ ਏਕੜ, ਮੈਂ 20 ਬੰਦੇ ਕਰ ਦਾਂ ਦੋ ਦਿਨਾਂ ਚ ਇਕੱਠੇ। ਉਹ ਆਪਣਾ ਘਰ ਬਣਾਉਣਗੇ 4 ਲੱਖ ਚ, ਸਿਰ ਤੇ ਆਊਗੀ ਛੱਤ, ਜਵਾਕ ਖੇਲਣਗੇ ਬੱਲੇ ਬੱਲੇ, ਤੇ ਮਾਲਕ ਮਕਾਨ ਦਾ ਜਵਾਕ ਤਾਂ ਨੀ ਕਹੂਗੇ ਸਾਡੀ ਪ੍ਰਾਪਰਟੀ ਆ, ਗੈਟ ਆਊਟ ਫਰਮ ਇਟ। ਸੋ ਇਹ ਜਿਹੜੇ ਜਿਹੜੇ ਲਾਅ ਮੇਕਰ ਨੇ, ਐਮ ਐਲ ਏ ਨੇ, ਐਮ ਪੀ ਨੇ, ਸਿਟੀ ਕੌਂਸਲ ਨੇ, ਉਹਨਾਂ ਨੂੰ ਵੀ ਪਤਾ ਇਹ ਚੀਜ਼ ਵੀ ਇਹ ਹੋ ਸਕਦੀ ਹੈ। ਜ਼ਮੀਨ ਖੜੀ ਹੈ, ਪਈ ਹੈ, ਜ਼ਮੀਨ ਕੀ ਦਿੰਦੀ ਹੈ, ਕੁਛ ਵੀ ਨੀ ਦਿੰਦੀ ਹੈ, ਬੈਰਨ ਲੈਂਡ ਪਈ ਹੈ। ਉਹ ਤੁਹਾਨੂੰ ਇੱਕ ਏਕੜ ਚ $5,000 ਮਹੀਨੇ ਦਾ ਆਉਣ ਲੱਗਦਾ, 60,000 ਹੋ ਗਿਆ। ਜੇ 20 ਏਕੜ ਨੇ 1.2 ਮਿਲੀਅਨ ਹੋ ਗਿਆ ਇੱਕ ਸ਼ਹਿਰ ਲਈ। 12 ਲੱਖ ਲਾ ਦੋ ਕਿਸੇ ਪਾਰਕ ਤੇ, ਕਿਸੇ ਸਕੂਲ ਤੇ, ਕਿਸੇ ਕਿਸੇ ਚੀਜ਼ ਤੇ, ਕੁਛ ਵੀ ਕਰ ਦੋ, ਕਮਿਊਨਿਟੀ ਓਰੀਐਂਟਡ ਕੋਈ ਪ੍ਰੋਜੈਕਟ ਕਰ ਲਓ। ਅਫੋਰਡੇਬਲ ਹਾਊਸਿੰਗ ਹੈ, 4 ਸਾਲ ਦਾ ਕੰਮ ਹੈ, 4 ਸਾਲਾਂ ਸਾਰਾ ਅਫੋਰਡੇਬਲ ਹੋ ਜੂਗਾ, ਖੁਸ਼ਹਾਲ ਲੋਕ ਬਸਣਗੇ, ਖੁਸ਼ਹਾਲ ਕਮਿਊਨਿਟੀ ਹੋਊ, ਐਸਾ ਕਮਿਊਨਿਟੀ ਚ ਆਊ ਜਵਾਕਾਂ ਦੇ ਦੋਨੇ ਜੀਆਂ ਤੋਂ ਇੱਕ ਜੀ ਕੰਮ ਕਰੂ, ਇੱਕ ਜਵਾਕਾਂ ਦੇ ਆਲੇ ਦੁਆਲੇ ਰਹੂ, ਸੇਫ ਕਮਿਊਨਿਟੀ ਹੋਊ, ਕੋਈ ਲਾ ਐਂਡ ਆਰਡਰ ਦਾ ਇਸ਼ੂ ਨਹੀਂ ਹੋਊ, ਵਧੀਆ ਜਵਾਕ ਪੜ੍ਹਨਗੇ, ਵਧੀਆ ਸਕੂਲ ਹੋਣਗੇ, ਤੇ ਬੱਲੇ ਬੱਲੇ ਆ ਨਾ ਸਿਆਸਾ ਪਊ, ਆਰ ਸੀ ਐਮ ਪੀ ਰੱਖਣੇ ਆ ਕਿ ਸ਼ਹਿਰ ਦੀ ਪੁਲਿਸ ਰੱਖਣੀ ਆ। ਮੇਅਰ ਇੱਕ ਲੱਤ ਤੁਰੇ ਚੱਕੀ ਤੁਰਿਆ ਜਾਂਦਾ, ਕਹਿੰਦਾ ਮੇਰੇ ਗੱਡੀ ਚਾੜਤੀ, ਦੂਜੀ ਜਗ੍ਹਾ ਗੋਲੀ ਚੱਲ ਗਈ, ਤੀਜੇ ਅੱਜ ਬੰਬ ਰੱਖ ਲਿਆ ਸਕੂਲ ਚ, ਇੱਥੇ ਨਿਕਲਣਾ ਕੀ ਹੈ? ਜਾਂ ਦੋਨੇ ਜੀ ਮੂਹਰਲੀ ਕਿੱਲੀ ਪਾਏ ਹੋਏ ਨੇ, 70-80 ਹਜ਼ਾਰ ਤੋਂ ਬਿਨਾਂ ਘਰ ਨਹੀਂ ਚੱਲਦਾ, ਜਾਊ ਕਿਹੜੀ ਕਿਹੜੀ ਮਿੰਟ? ਤੁਸੀਂ ਇੱਥੇ 10 ਸਾਲਾਂ ਨੂੰ ਤੁਸੀਂ ਸਰੀ ਦੀ ਤੁਸੀਂ ਹਾਲਾਤ ਦੇਖੋ, 10 ਸਾਲਾਂ ਨੂੰ ਹਲੇ ਤਾਂ ਫਿਰਦਾ ਨਾ ਸਾਰੇ ਨੱਚਦੇ। ਹਾਂ ਹੋਊਗਾ ਕੀ, ਅਮੀਰ ਗਾਹਾਂ ਹੋ ਜਾਣਗੇ, ਮਤਲਬ ਰਹਿ ਜਾਣਗੇ ਇੱਥੇ। ਹੁਣ ਵੀ ਚੱਲ ਰਹੀ ਹੈ ਗੱਲ, ਸੌ ਸਰੀ ਮੂਵ ਹੋਈਏ, ਬਾਈ ਡਰਾ ਕੇ ਚੱਲੀਏ, ਸਰੀ ਚ ਨਹੀਂ ਰਹਿਣ ਦੇ, ਜਾਂ ਫਿਰ ਇੱਧਰ ਨੂੰ ਚੱਲੀਏ, ਹੁਣ ਫਰੇਜ਼ਰ ਪਹਿਲੀ ਵੱਲ ਨੂੰ ਲਾਗੇ ਕਰਨ, ਜਾਂ ਲਾਂਡਰ ਚੱਲੀਏ, ਲਾਂਡਰ ਜਾ ਬਣਨਗੇ ਕਈ। ਪਰ ਜਿੱਥੇ ਸਾਰਾ ਕੁਝ ਜਿਹੜੇ ਸ਼ਹਿਰ ਨੇ ਦਿੱਤਾ, ਉਹ ਸ਼ਹਿਰ ਨੂੰ ਸੁਰੱਖਿਅਤ ਕਿਵੇਂ ਕਰ ਸਕਦੇ ਆ, ਇਹਦੇ ਤੇ ਵੀ ਕੰਮ ਹੋ ਸਕਦਾ। ਕਿਹੜੀ ਪਾਲਿਸੀ ਹੈ ਜਿਹੜੀ ਗੱਲ ਮੈਨੂੰ ਦੱਸੋ ਵੀ ਆਹ ਤੁਹਾਡੇ ਇਹਦੇ ਦਿਮਾਗ ਚ ਨਹੀਂ ਆਉਂਦੀ ਇਹ ਗੱਲ? ਕਿਸੇ ਦੀ ਜ਼ਮੀਨ ਨੀ, ਦੇਸ਼ ਦੀ ਜ਼ਮੀਨ ਆ, ਦੇਸ਼ ਦੇ ਅਸੀਂ ਟੈਕਸ ਪੇਅਰ ਆ, ਦੇਸ਼ ਦੇ ਸਿਟੀਜ਼ਨ ਪੀ ਆਰ ਆ, ਤੇ ਦੇਸ਼ ਨੇ ਉਹ ਬਣਾ ਲਓ, ਇੱਥੇ ਦਾ ਚੱਕੋ, ਦਓ ਆਪਣੀ ਕਾਸਟ ਤੇ ਬਣਾਓ, ਖਤਮ। ਰਾਜਪਾਲ ਸਿੰਘ ਜੀ ਲਾਈਨ ਨੰਬਰ 2। ਦਿਮਾਗ ਚ ਇਹੋ ਗੱਲ ਆ ਸਕਦੀ ਆ, ਜਿਹਨਾਂ ਨੂੰ ਅਸੀਂ ਇਲੈਕਟ ਕਰਕੇ ਭੇਜਦੇ ਆ ਉਹਨਾਂ ਦੇ ਦਿਮਾਗ ਕੰਧ ਨੀ ਆਉਂਦੀ, ਜਾਂ ਦਿਮਾਗ ਕੇ ਨੀ ਆਉਂਦੀ, ਜਿਹੜੇ ਉਹਨਾਂ ਨੂੰ ਦੱਸਦੇ ਉਹਨਾਂ ਦੀ ਉਹ ਗੱਲ ਕਦੇ ਨੀ ਸੁਣਦੇ। ਸਾਰੀ ਗੱਲ ਜਿੰਨੀ ਵੀ ਹੈਗੀ ਆ ਇਹ ਦੋ ਬੰਦਿਆਂ ਤੇ ਖੜੀ ਆ, ਤੇ ਸਾਡੇ ਜਿਹੜੇ ਇਲੈਕਟਡ ਜਿਹੜੇ ਹੈਗੇ ਆ ਪੋਲੀਟੀਸ਼ੀਅਨ ਆ, ਸਾਡੇ ਨੇਤਾ ਹੈਗੇ ਆ, ਉਹਨੀ ਜਿੱਥੇ ਕਿ ਕਾਨੂੰਨ ਚ ਕਮਜ਼ੋਰੀ ਆ ਉਹਨੀ ਉਹ ਕਰਨੀ ਆ। ਜਿੱਦਾਂ ਭਾਈ ਸਾਹਿਬ ਗੱਲ ਕਰਦੇ ਸੀ, ਪੁਲਿਸ ਵਾਲੇ ਆਰ ਸੀ ਐਮ ਪੀ ਵਾਲੇ ਕਾਹਦੇ ਨੇ ਗੋਲੀ ਚਲਾ ਕੇ ਜਿਹੜਾ ਭੱਜਦਾ ਉਹਦੇ ਪਿੱਛੇ ਕਰਦੇ, ਤੇ ਬਾਕੀ ਜਿਹੜਾ ਦੂਸਰਾ ਜਿਹੜਾ ਜੇ ਕੋਈ ਜਿਹੜਾ ਸਿਟੀ ਹਾਲ ਦੀ ਤੁਸੀਂ ਗੱਲ ਕੀਤੀ, ਸਿਟੀ ਹਾਲ ਚ ਕੀ ਹੋ ਰਿਹਾ ਉਹ ਜਾਂ ਕੌਂਸਲਰਾਂ ਨੂੰ ਸੁਣਦੇ ਹੀ ਨੀ, ਉਹ ਵੀ ਹੱਥ ਸਿਟੀ ਹਾਲ ਵਾਲਿਆਂ ਨੇ ਜਾਂ ਜਿਹੜੇ ਸਾਡੇ ਐਮ ਐਲ ਏ ਐਮ ਪੀ ਸਾਹਿਬਾਨ ਆ ਉਹਨਾਂ ਦਾ ਹੀ ਹੁੰਦਾ ਆ ਜਿਹੜੇ ਦਫ਼ਤਰਾਂ ਨੂੰ ਕਿੱਦਾਂ ਸਹੀ ਚਲਾਉਣਾ। ਜੇ ਕੋਈ ਗਲਤੀ ਹੁੰਦੀ ਆ ਤਾਂ ਉਸ ਲਈ ਕਾਨੂੰਨ ਬਣਾਉਣੇ ਹੁੰਦੇ ਆ, ਕਾਨੂੰਨ ਬਦਲਣਾ ਆ, ਆਹ ਇਤਿਹਾਸ ਕਾਨੂੰਨ ਚ ਕਮਜ਼ੋਰੀ ਆ, ਆਹ ਬੰਦਾ ਚੋਰੀ ਕਰ ਰਿਹਾ, ਇਹਦੀ ਚੋਰੀ ਕਿੱਦਾਂ ਫੜਨੀ ਆ। ਸੋ ਅਖੀਰ ਤੇ ਗੱਲ ਆ ਜਾਂਦੀ ਆ ਰਾਜਨੀਤਿਕਾਂ ਦੇ, ਰਾਜਨੀਤਿਕਾਂ ਨੂੰ ਹੁਣ ਦੋ ਬੰਦਿਆਂ ਦੀ ਲੋੜ ਆ, ਇੱਕ ਪੈਸੇ ਵਾਲੇ ਦੀ ਤੇ ਦੂਸਰੇ ਵੋਟਾਂ ਵਾਲੇ ਦੀ। ਸਾਡੇ ਕੋਲ ਪੈਸੇ ਤਾਂ ਹੈ ਨੀ ਗੇ, ਸਾਡੇ ਕੋਲ ਪਰ ਵੋਟਾਂ ਹੈਗੀਆਂ, ਜਿਹੜੀਆਂ ਵੋਟਾਂ ਨੇ ਬਣਾਉਣਾ ਹੈਗਾ ਆ, ਪੈਸੇ ਨਾਲ ਸਾਡੀ ਵੋਟ ਉਹ ਖਰੀਦਦੇ ਹੈਗੇ ਆ। ਜੇ ਪੈਸੇ ਵਾਲੇ ਦੀ ਕੀਮਤ ਘਟਾਉਣੀ ਆ ਤਾਂ ਅਸੀਂ ਆਪਣੀਆਂ ਵੋਟਾਂ ਪਾਉਣੀਆਂ ਸ਼ੁਰੂ ਕਰ ਦਈਏ। ਇੱਥੇ 45% ਨੇ ਇਲੈਕਸ਼ਨ ਆਉਣੀਆਂ, 35-45% ਲੋਕਾਂ ਨੇ ਵੋਟ ਹੀ ਨੀ ਪਾਉਣ ਜਾਣੀ, ਸਾਨੂੰ ਕੀ ਲੋੜ ਆ ਵੋਟ ਪਾਉਣ ਦੀ, ਕੀ ਲੋੜ ਆ? ਜਦੋਂ ਅਸੀਂ ਵੋਟ ਹੀ ਨੀ ਪਾਉਂਦੇ, ਅਸੀਂ ਆਪਣੀ ਗੱਲ ਕਿਸੇ ਨੂੰ ਦੱਸਦੇ ਹੀ ਨੀ ਹੈਗੇ। ਜਦੋਂ ਅਸੀਂ ਇਲੈਕਟ ਕਰਕੇ ਭੇਜ ਦਿੱਤਾ, ਮੁੜ ਕੇ ਜਾ ਕੇ ਉਹਦੀ ਜਾਨ ਨੀ ਖਾਂਦੇ ਵੀ ਭਾਈ ਆਹ ਗੱਲ ਗਲਤ ਹੋਈ ਆ, ਇਹ ਜੇ ਤੁਸੀਂ ਨਾ ਸਹੀ ਕੀਤਾ ਅਗਲੀ ਵਾਰ ਤੁਹਾਨੂੰ ਇਲੈਕਟ ਨੀ ਕਰਨਾ, ਜਿੰਨੀ ਦੇਰ ਉਹਨਾਂ ਨੂੰ ਦੱਸਦੇ ਨੀ ਉਹ ਕਿੱਦਾਂ ਸਾਡੀ ਗੱਲ ਸੁਣਨਗੇ? ਤੁਸੀਂ ਵਧੀਆ ਕੰਮ ਕਰ ਰਹੇ, ਐਪਰੀਸ਼ੀਏਟ ਕਰਦਾ, ਤੁਸੀਂ ਆਪਣੀ ਸਾਰੀ ਆਵਾਜ਼ ਬੁਲੰਦ ਰੱਖਦੇ ਆ, ਮੁੱਦੇ ਮੋਹਰੇ ਲਿਆਉਂਦੇ ਹੈਗੇ ਆ, ਤੇ ਸਾਡੀ ਜ਼ਿੰਮੇਵਾਰੀ ਬਣਦੀ ਆ ਗੱਲਾਂ ਸੁਣ ਕੇ, ਜਿੱਥੇ ਗੱਲ ਬਣਦੀ ਆ ਉੱਥੇ ਸਾਨੂੰ ਐਕਟ ਕਰਨਾ ਚਾਹੀਦਾ। ਕਮਜ਼ੋਰੀ ਆ ਲੋਕਾਂ ਵਿੱਚ,
ਜਿੱਦਾਂ ਤੁਸੀਂ ਗੱਲ ਕੀਤੀ ਸੀ ਇਹ ਜਿੱਦਾਂ ਇੱਥੇ ਗੋਲੀਆਂ ਚੱਲ ਰਹੀਆਂ ਇਹ ਗੱਟੋ ਬਣ ਜਾਣੀਆਂ ਉੱਥੇ ਜੇ ਜੇ ਦੇਖਣਾ ਜਾ ਕੇ ਡਾਊਨ ਟਾਊਨ ਜਿੱਥੇ ਨਸ਼ੇ ਨਹੀਂ ਸਕਦੇ ਹੈਗੇ ਨਸ਼ਿਆਂ ਵਾਲੇ ਉੱਥੇ ਜਾ ਕੇ ਦੇਖੋ ਉੱਥੇ ਗੱਡੀਆਂ ਗੱਡੀਆਂ ਬਿਲਡਿੰਗਾਂ ਖਾਲੀ ਪਈਆਂ ਇਹੋ ਹਾਲ ਇੱਥੇ ਹੋ ਜਾਣਾ ਸੋ ਬਿਲਕੁਲ ਗੱਲ ਸਹੀ ਲੋਕ ਮੂਵ ਆਊਟ ਹੋਣੇ ਸ਼ੁਰੂ ਹੋ ਜਾਊਗੇ ਤੇ ਜਿਹੜੇ ਆ ਵਧੀਆ ਪਾਲਿਸੀਜ ਬਣਾਉਣ ਵਾਲੇ ਕੋਈ ਦੱਸਣ ਵਾਲੇ ਆ ਉਹਨਾਂ ਦੀ ਇਨਪੁਟ ਜ਼ਰੂਰ ਆ ਜਿਹੜੇ ਸਾਡੇ ਪੋਲੀਟੀਸ਼ੀਅਨਾਂ ਨੂੰ ਤੇ ਸਾਡੇ ਜਿਹੜੇ ਲੀਡਰਾਂ ਨੂੰ ਤੇ ਜਿਹੜੀ ਸਰਕਾਰਾਂ ਨੂੰ ਲੈਣੀ ਚਾਹੀਦੀ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਫਤਿਹ ਜੀ ਸਦਾ ਹੀ ਡਿਸਕਸ ਹਰ ਵਕਤ ਕਰੀਦਾ ਨਹੀਂ ਦੱਸੋ ਬਾਈ ਜੀ ਕੀ ਕਰੀਏ ਬੜੇ ਬੰਦੇ ਬੈਠੇ ਆ ਯਾਰ ਇੱਕ ਵਧੀਆ ਫੋਰਮ ਬਣੇ ਜਿਹ ਚ ਉਹਨੂੰ ਕਹੇ ਵੀ ਆ ਜਾਓ ਦੱਸੋ ਕੀ ਕਰੀਏ ਤੇ ਕਹਾਣੀਓ ਕੁਛ ਨੀ ਹੈ ਜਸਟੂਰ ਜੀ ਹੈਲੋ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਹੈਲੋ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਇਸ਼ੂ ਆ ਨਾ ਆਪਾਂ ਇਸ਼ੂ ਇਹ ਆ ਵੀ ਆਪਾਂ ਬਹੁਤ ਚਿਰ ਤੋਂ ਲੋਕਾਂ ਦੀ ਸ਼ੋਰਟ ਮੈਮਰੀ ਆ ਉਹਨਾਂ ਨੂੰ ਚੇਤਾ ਭੁੱਲ ਜਾਂਦਾ ਪਰ ਘੱਟੋ ਘੱਟ ਤੁਸੀਂ ਰੀਫਰੈਸ਼ ਕਰਾਤਾ ਕਿਉਂਕਿ ਜਦੋਂ ਬਾਈ ਜੀ ਦੀ ਗੱਲ ਸੁਣਾਈ ਸੀ 47 ਸਾਲ ਪਹਿਲਾਂ ਇੱਕ ਗੋਰਾ ਗਾਉਣ ਵਾਲਾ ਆਪਦੇ ਅਮੈਰੀਕਾ ਦੇ ਲੋਕਾਂ ਨੂੰ ਕਹਿੰਦੇ ਸੀ ਕਿ ਤੁਸੀਂ ਭੇਡਾਂ ਨਾ ਬਣੋ ਵੀ ਇੱਕ ਭੇਡ ਬੋਲਦੀ ਦਾ ਹਜ਼ਾਰਾਂ ਹੀ ਗਾਣੇ ਚ ਦੱਸਦਾ ਸੀ ਜਿਹੜੇ ਕਿ ਮੈਨੂੰ ਸਮਝਾਇਆ ਮੇਰੇ ਕਜ਼ਨ ਨੇ ਕਿਉਂਕਿ ਮੈਨੂੰ ਸਮਝ ਨਹੀਂ ਸੀ ਉਹਨਾਂ ਦੀ ਕੀ ਚਿੰਤਾ ਤੇ ਉਹ ਇਸ਼ੂ ਹਜੇ ਵੀ ਉਸੇ ਤਰ੍ਹਾਂ ਹੀ ਆ ਪਰ ਥੈਂਕ ਯੂ ਤੁਹਾਡਾ ਤੇ ਜਿਹੜੇ ਕਿ ਜਾਗਰੂਕ ਕਰ ਰਹੇ ਹੋ ਹੁਣ ਮੈਂ ਤਾਂ ਕਿਸੇ ਕੈਂਡੀਡੇਟ ਨੂੰ ਜਿਹੜੇ ਪੁਰਾਣੇ ਹਨ ਤਾਂ ਜਾਣਦਾ ਜਿਹੜੇ ਨਵੇਂ ਆ ਮੈਂ ਤਾਂ ਇਹਨਾਂ ਨੂੰ ਜਾਣਦਾ ਨੀ ਪਰ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਕਿ ਸਾਡੇ ਨਵੇਂ ਬੱਚੇ ਆਉਂਦੇ ਨੇ ਇਹ ਚੇਂਜ ਲਿਆਉਣਗੇ ਜਿਹੜੇ ਕੈਨੇਡਾ ਦੇ ਜੰਮੇ ਪੜੇ ਨੇ ਜਿਹੜੇ ਵਕੀਲ ਨੇ ਜਿਵੇਂ ਨਿਊਟਨ ਤੋਂ ਮੁੰਡਾ ਖੜਾ ਜੌਨ ਮੈਂ ਨਾ ਉਹਨੂੰ ਬਾਈ ਨਹੀਂ ਜਾਣਦਾ ਨਾ ਉਹਦੀ ਫੈਮਿਲੀ ਨੂੰ ਜਾਣਦਾ ਨਹੀਂ ਜਾਣਦੇ ਬਿਲਕੁਲ ਠੀਕ ਹੈ ਬਿਲਕੁਲ ਮੈਂ ਉਹਨੂੰ ਕਦੇ ਮਿਲੇ ਨੀ ਨਾ ਮੈਂ ਉਹਦੀ ਫੈਮਿਲੀ ਨੂੰ ਜਾਣਦਾ ਪਰ ਮੈਨੂੰ ਇੰਨੀ ਖੁਸ਼ ਹੋ ਗਈ ਕਿ ਮੇਰੀ ਕੌਮ ਦਾ ਇੱਕ ਪੜ੍ਹਿਆ ਲਿਖਿਆ ਬੱਚਾ ਬਿਲਕੁਲ ਵਿਜ਼ਨ ਹੈ ਬਿਲਕੁਲ ਠੀਕ ਹੈ ਸੋਚ ਆ ਵਿਜ਼ਨ ਆ ਪੜ੍ਹਿਆ ਲਿਖਿਆ ਉਹ ਚੇਂਜ ਲਿਆਊਗਾ ਬਿਲਕੁਲ ਸੋ ਇਸ ਲਈ ਸਾਨੂੰ ਸੋਚਣਾ ਚਾਹੀਦਾ ਵੀ ਅਸੀਂ ਪ੍ਰਤਿਆ ਕੇ ਜਿਵੇਂ ਕਹਿੰਦੇ ਨੀਲੀਆਂ ਪੱਗਾਂ ਦੇਖ ਲਈਏ ਲਾਲ ਪੱਗਾਂ ਦੇਖ ਲਈਏ ਇਹਦੇ ਨੀਲਾ ਝੰਡਾ ਜਿਹੜਾ ਕੰਜ਼ਰਵੇਟਿਵ ਦਾ ਵੀ ਦੇਖ ਲਿਆ ਤੇ ਲਿਬਰਲ ਦਾ ਵੀ ਦੇਖ ਲਿਆ ਲਾਲ ਝੰਡਾ ਹੁਣ ਪੀਲੇ ਝੰਡੇ ਨੂੰ ਵੋਟ ਪਾ ਦੇ ਜਿਹੜਾ ਐਨਜੀਪੀ ਦਾ ਕੁਛ ਚੇਂਜ ਤਾਂ ਆਊਗੀ ਨਾ ਕੋਈ ਚੇਂਜ ਆਊਗੀ ਪੀਲੇ ਨੂੰ ਵੋਟ ਪਾ ਕੇ ਉਹਨਾਂ ਨੂੰ ਪ੍ਰਤਿਆ ਕੇ ਦੇਖ ਲਓ ਕਿਉਂਕਿ ਬਾਹ ਮਰੋੜ ਕੇ ਕੰਮ ਤਾਂ ਕਰਾਉਣਗੇ ਨਾ ਉਹ ਕਰਾਉਂਦੇ ਵੀ ਆਏ ਨੇ ਜਦੋਂ 1972 ਦੀਆਂ ਗੱਲਾਂ ਜਦੋਂ ਆਪਣੇ ਬੰਦੇ ਫਰੀ ਕੀਤੇ ਆ ਕਿਉਂਕਿ ਉਹ ਸਾਹਮਣੇ ਤੋਂ ਮਨੋਕੀ ਗਵਰਨਮੈਂਟ ਸੀ ਜਿੱਦਾਂ ਤੱਕ ਮੇਰਾ ਚੇਅਰਮੈਨ ਮੈਂ ਜਾਣਦਾ ਉਹ ਮਨੋਕੀ ਗਵਰਨਮੈਂਟ ਵਿੱਚ ਉਹ ਕਰਾਏ ਸੀ ਐਨਜੀਪੀ ਨੇ ਕਰਾ ਤੇ ਬਾਹ ਮਰੋੜ ਕੇ ਹੁਣ ਜਿਹੜਾ $2,000 ਵੀ ਦਿੱਤਾ ਇਹ ਵੀ ਐਨਜੀਪੀ ਨੇ ਕਰਾਇਆ ਟਰੂਡੋ ਸਾਹਿਬ ਕਹਿੰਦੇ ਕਿ ਮੈਂ 2000 ਤੋਂ ਵਧਾ ਕੇ 1600 ਕਰਦਾ ਉਹ ਕਹਿੰਦਾ ਨਹੀਂ ਕਰ ਸਕਦਾ ਹਜੇ ਕੋਲ ਬੜਾ ਮੈਂ ਤੇਰੀ ਗੌਰਮੈਂਟ ਸੱਟ ਦੂੰਗਾ ਜੇ ਤੂੰ ਨਾ ਕੀਤਾ ਉਹਨੂੰ ਉਹਨੇ ਕਰਨਾ ਪਿਆ ਇਹ $2,000 ਇੱਕ ਤਾਂ ਹੁੰਦਾ ਕਿ ਕਿਉਂਕਿ ਪਾਵਰ ਚ ਉਹਨੇ ਉਹਨੇ ਅਨਾਊਂਸਮੈਂਟ ਕਰ ਦੂਜਾ ਇੱਕ ਕਰਾਉਂਦਾ ਬਾਹ ਮਰੋੜ ਦਾ ਪਿੱਛੇ ਉਹਨੇ ਐਨਜੀਪੀ ਬਾਹ ਮਰੋੜ ਸੀ ਜਗਜੀਤ ਸਿੰਘ ਬਾਹ ਮਰੋੜ ਦਾ ਸੀ ਹੁਣ ਜਦੋਂ ਤੋਂ ਮੇਰੇ ਬੱਚੇ ਤਾਂ ਪੜ੍ਹ ਗਏ ਮੇਰੇ ਬੱਚੇ ਤਾਂ ਪੜ੍ਹੇ ਲਿਖੇ ਆ ਤੁਸੀਂ ਜਾਣਦੇ ਹੋ ਹੁਣ ਇਸ਼ੂ ਤਾਂ ਇਹ ਆ ਨਾ ਕਿ ਜਿਹੜੇ ਇਹਦਾ ਮਤਲਬ ਇਹ ਨੀ ਕਿ ਮੇਰੇ ਬੱਚੇ ਪੜ੍ਹ ਗਏ ਕਿਸੇ ਹੋਰ ਦੇ ਨਾ ਪੜ੍ਹਨ ਮੇਰੀ ਗੌਰਮੈਂਟ ਦੇ ਬੱਚੇ ਤਾਂ ਪੜ੍ਹਨੇ ਚਾਹੀਦੇ ਆ ਨਾ ਬਿਲਕੁਲ ਉਹਨਾਂ ਕੋਲੇ ਪੈਸੇ ਨੀ ਹੈਗੇ ਵਿਚਾਰਿਆਂ ਕੋਲੇ ਤਾਂ ਪੜ੍ਹਾਉਣਗੇ ਕਿੱਥੋਂ ਉਹ ਜਦੋਂ ਸਾਡੀ ਕੌਮ ਦੇ ਬੱਚੇ ਪੜ੍ਹਾਉਣੇ ਆ ਤਾਂ ਜਗਜੀਤ ਸਿੰਘ ਕਹਿੰਦਾ ਵੀ ਯੂਨੀਵਰਸਿਟੀ ਦੀਆਂ ਫੀਸਾਂ ਮਾਫ ਕਰੋ ਬਾਕੀਆਂ ਨੂੰ ਜੋ ਤੁਸੀਂ ਲੁਟਾਈ ਜਾਂਦੇ ਆ ਉਹ ਲੁਟਾਉਣ ਦੀ ਬਜਾਏ ਯੂਨੀਵਰਸਿਟੀ ਨੂੰ ਪੈਸੇ ਦਿਓ ਹੁਣ ਯੂਨੀਵਰਸਿਟੀਆਂ ਨੂੰ ਬਾਈ ਮੈਂ ਤੁਹਾਨੂੰ ਯੂਨੀਵਰਸਿਟੀਆਂ ਕਿਉਂ ਨੀ ਆਪਣੇ ਬੱਚਿਆਂ ਨੂੰ ਰੱਖਦੀਆਂ ਕੈਨੇਡੀਅਨ ਨੂੰ ਬਾਹਰਲੇ ਬੱਚੇ ਕਿਉਂ ਸਾਂਝੀਆਂ ਮੈਂ ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ ਇਸ ਪਿੰਡ ਚ ਜੀ ਉਹਦਾ ਕਾਰਨ ਇਹ ਹੈ ਕਿ ਯੂਨੀਵਰਸਿਟੀ ਚਾਹੇ ਯੂਜੀਸੀ ਆ ਚਾਹੇ ਟੋਰਾਂਟੋ ਯੂਨੀਵਰਸਿਟੀ ਆ ਗਵਰਨਮੈਂਟਾਂ ਨੇ ਇਹਨਾਂ ਦੀ ਫੰਡਿੰਗ ਬੰਦ ਕਰ ਉਹ ਜਦੋਂ ਇਹਨਾਂ ਦੀ ਫੰਡਿੰਗ ਘਟਾ ਦਿੱਤੀ ਉਹ ਕਹਿੰਦੇ ਵੀ ਅਸੀਂ ਆਪਦੇ ਪੈਸੇ ਕਿੱਥੋਂ ਪੂਰੇ ਕਰੀਏ ਕਹਿੰਦੇ ਜਿੱਥੋਂ ਮਰਜ਼ੀ ਕਰ ਲਓ ਖੁੱਲੀ ਛੁੱਟੀ ਆ ਉਹ ਕਹਿੰਦੇ ਚੰਗਾ ਫੋਰਨ ਸਟੂਡੈਂਟ ਆਉਂਦੇ ਆ ਬਾਹਰੋਂ ਮੈਂ ਇੱਕ ਮਿੰਟ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਮੈਂ ਇੰਡੀਆ ਵਾਲਿਆਂ ਦੀ ਗੱਲ ਨਹੀਂ ਕਰਦਾ ਜਿਹੜੇ ਸਟੂਡੈਂਟ ਆਉਂਦੇ ਆ ਉਹਨਾਂ ਤੇ ਆਉਣ ਜੇ ਉਹ ਸਾਡਾ ਕੁਛ ਨਹੀਂ ਵਿਗਾੜਦੇ ਉਹ ਠੀਕ ਆ ਉਹ ਆਉਣੇ ਵੀ ਚਾਹੀਦੇ ਉਹ ਤਾਂ ਵਿਚਾਰੇ ਛੋਟੇ ਮੋਟੇ ਦੋ ਬੈਡ ਦੋ ਜਿਹੜੇ ਰੂਮ ਵਾਲੀਆਂ ਕਾਲਜ ਆ ਜਾਂ ਕੁਛ ਹੋਰ ਕਾਲਜ ਆ ਛੋਟੇ ਚ ਪੜ੍ਹਦੇ ਆ ਮੈਂ ਹਾਇਰ ਐਜੂਕੇਸ਼ਨ ਦੀ ਗੱਲ ਕਰਦਾ ਮੈਂ ਡਾਕਟਰ ਦੇ ਵਿਜ਼ੀਆਂ ਦੀ ਗੱਲ ਕਰਦਾ ਉਹ ਜਿਹੜੇ ਡਾਕਟਰ ਵਿਜ਼ੀਆਂ ਦੀਆਂ ਸਿੱਟਾਂ ਪੱਕੀਆਂ ਕਰਦੇ ਉਹ ਚਾਈਨਾ ਵਾਲਿਆਂ ਦੀਆਂ ਕੀਤੀਆਂ ਹੋਈਆਂ ਉਹ ਸਾਊਦੀ ਅਰਬ ਵਾਲੇ ਦੀਆਂ ਕੀਤੀਆਂ ਹੋਈਆਂ ਯੂਨੀਵਰਸਿਟੀ ਆਫ ਲੰਡਨ ਅਟੇਰੀਓ ਚ 40-30% ਪਾਪੂਲੇਸ਼ਨ ਸਾਊਦੀ ਅਰਬ ਵਾਲਿਆਂ ਦੀ ਆ ਜਿਹੜੇ ਉਹਨਾਂ ਦੇ ਡਾਕਟਰ ਬਣਦੇ ਨੇ ਵਕੀਲ ਬਣਦੇ ਨੇ ਹਾਇਰ ਐਜੂਕੇਸ਼ਨ ਲੈ ਕੇ ਉਹ ਇਸ ਦਿਨ ਵੀ ਕੈਨੇਡਾ ਚ ਨਹੀਂ ਰਹਿੰਦੇ ਵਾਪਸ ਸਾਊਦੀ ਅਰਬ ਤੇ ਚਲੇ ਜਾਂਦੇ ਬਸ ਬਿਲਕੁਲ ਵਾਪਸ ਚਲੇ ਜਾਂਦੇ ਨੇ ਉਹ ਕੈਨੇਡਾ ਨੂੰ ਉਹਦਾ ਕੀ ਫਾਇਦਾ ਹੋਇਆ ਸਕਰੀਨ ਪੜਾ ਕੇ ਉਹਨਾਂ ਦੇ ਜਿਹੜੇ ਸਾਡੇ ਬੱਚੇ ਆ ਉਹ ਜਾਂਦੇ ਆ ਆਸਟ੍ਰੇਲੀਆ ਪੜ੍ਹਨ ਜਿਵੇਂ ਸੁਖਧਾਰੀ ਜਾਂਦੇ ਬੇਲੀਆਂ ਕਿਤੇ
ਹੰਗਰੀ ਵਗੈਰਾ ਚ ਪੜੀਆਂ ਨੇ, ਪਤਾ ਨੀ ਉਧਰ ਕਿਤੇ ਬਾਹਰ, ਹੁਣ ਡੇਢ ਮਿਲੀਅਨ ਡਾਲਰ ਖਰਚ ਆਉਂਦਾ ਦੋਵਾਂ ਤੇ, ਹੁਣ ਜਿਹਦੇ ਕੋਲੇ ਡੇਢ ਮਿਲੀਅਨ ਡਾਲਰ ਆਮ ਬੰਦੇ ਕੋਲੇ ਵੀ ਜਿਹੜਾ ਖਰਚ ਕਰ ਦੂ, ਅਮੀਰਾਂ ਦੇ ਬੱਚੇ ਪੜ੍ਹ ਸਕਦੇ ਆ, ਗਰੀਬ ਦਾ ਨੀ ਪੜ ਸਕਦਾ। ਹੁਣ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਉਹ ਹੁਣ ਉਹ 7.5 ਲੱਖ ਡਾਲਰ ਲੈਂਦੀ ਆ ਬਾਹਰਲੇ ਤੋਂ ਡਾਕਟਰ ਬਣਨ ਲਈ, ਆਪਣੇ ਆਪਣੇ ਤੋਂ ਲੈਂਦੀ ਆ ਅੰਗਰੇਜ਼ੀ ਤੋਂ 2.5 ਲੱਖ, ਉਹ ਫਿਰ ਉਹਨਾਂ ਨੂੰ ਪਹਿਲਾਂ ਦਿੰਦੀ ਆ ਤਰਜੀਹ, ਇਹਨੇ ਆਪਾਂ 7.5 ਲੱਖ ਬਾਹਰ ਦਿੰਦੇ ਹਾਂ। ਸੋ ਜੇ ਅਸੀਂ ਆਪਣੇ ਬੱਚੇ ਨੂੰ ਪੜ੍ਹਾਉਣਾ ਆਪਣਾ ਫਿਊਚਰ ਆ ਤੇ ਫਿਰ ਅਸੀਂ ਆਪਣੀ ਯੂਨੀਵਰਸਿਟੀ ਨੂੰ ਦੇਈਏ। ਇਹ ਜਗਜੀਤ ਸਿੰਘ ਕਹਿੰਦਾ ਐਨ ਡੀ ਪੀ ਵਾਲਾ ਵੀ ਜਿਹੜੀਆਂ ਯੂਨੀਵਰਸਿਟੀਆਂ ਨੂੰ ਪੈਸੇ ਦੇ ਉਹ ਤੇ ਸਾਡੇ ਬੱਚੇ ਫ੍ਰੀ ਚ ਪੜ੍ਹਨ ਆਉਂਦੇ, ਜਿਹੜੀ ਮੇਕਸ ਸੈਂਸ ਕਿ ਉਹ ਕੈਨੇਡਾ ਚ ਰਹਿਣਗੇ, ਕੈਨੇਡਾ ਚ ਵੱਡੇ ਹੋਏ ਆ, ਕੈਨੇਡਾ ਚ ਪੜ੍ਹਨਗੇ ਤੇ ਕੈਨੇਡਾ ਚ ਰਹਿਣਗੇ। ਇਹ ਗੱਲ ਨੂੰ ਜੇ ਕੋਈ ਮਾਪਾ ਸਮਝ ਲਵੇ, ਉਹ ਵੀ ਜੇ ਘਰਾਂ ਦੀਆਂ ਪੈਸੇ ਘਰਾਂ ਦੀਆਂ ਪੈਸੇ ਦੋਗੇ 3 ਲੱਖ ਵਧੀਆ, ਤੇ ਤੁਸੀਂ 1.5 ਮਿਲੀਅਨ ਕਿੱਥੋਂ ਦੇ ਦੋਗੇ? ਨੰਬਰ ਵਨ। ਨੰਬਰ ਟੂ ਗੱਲ ਆ ਜਿਹੜੀ ਵੀ ਜਿਹੜੀ ਜਿਹੜਾ ਟ੍ਰਿਲੀਅਨ ਡਾਲਰ ਤੋਂ ਉੱਤੇ ਦਾ ਕਰਜ਼ਾਈ ਹੋ ਗਏ 236 ਮਿਲੀਅਨ ਉਹਨੂੰ ਦੇ ਦਿਓ, 500 ਮਿਲੀਅਨ ਦਾ ਘੁਟਾਲਾ ਇੱਥੇ ਹੋ ਗਿਆ, 10,000 ਮਿਲੀਅਨ ਦਾ ਘੁਟਾਲਾ ਉੱਥੇ ਹੋ ਗਿਆ। ਉਹ ਤੁਸੀਂ ਜਿਹੜੇ ਘੁਟਾਲੇ ਵਾਲਿਆਂ ਨੂੰ ਤਾਂ ਦੇ ਦਿੰਦੇ ਆ, ਤੇ 2,000 ਡਾਲਰ ਤਾਂ ਚਾਹੇ ਆਸਟ੍ਰੇਲੀਆ ਦੀ ਗਵਰਨਮੈਂਟ ਨੇ 3,000 ਦਿੱਤਾ, ਅਮੈਰੀਕਾ ਵਾਲਿਆਂ ਨੇ 2,500 ਦਿੱਤਾ, ਤੇ 2,000 ਤਾਂ ਦੇਣਾ ਹੀ ਦੇਣਾ ਸੀ ਉਹ, ਤੇ ਇਹਦੀ ਖਾਤਰ ਥੋੜੀ ਵੋਟ ਬਕਾਓ ਨੀ, ਇਹ ਤੁਹਾਡਾ ਹੱਕ ਸੀ, ਇਹ ਤੁਹਾਡੇ ਟੈਕਸ ਦੇ ਪੈਸੇ ਆ, ਉਹ ਹੁਣ ਤੁਸੀਂ ਲਾਉਣੇ ਆ। ਇਹਨੂੰ 70 ਸਾਲ ਲੱਗਣੇ ਆ ਆਪਣੀ, ਮੈਂ ਤਾਂ ਨੀ ਲਾਉਣੇ ਹੈਗੇ, ਮੈਂ ਤਾਂ ਰਿਟਾਇਰਮੈਂਟ ਹੋਣ ਵਾਲਾ 2 ਸਾਲਾਂ ਤੱਕ, ਇਹ ਲਾਉਣੇ ਆ ਮੇਰੇ ਬੱਚਿਆਂ ਨੇ ਤੇ ਤੁਹਾਡੇ ਬੱਚਿਆਂ ਨੇ, ਉਹ ਤੂੰ ਕਹਾਂ ਪੋਤੇ ਪੋਤੇ ਆ ਵੀ ਲਾਉਣਗੇ, ਰਾਈਟ? ਉਹ ਕਰਜ਼ਾਈ ਕਰਕੇ ਅਸੀਂ ਦੇਸ਼ ਨੂੰ ਚੱਲੇ ਆ, ਪਰ ਲੁੱਟ ਮਾਰ ਤੋਂ ਮੈਂ ਤਾਂ ਹੈਰਾਨ ਮੰਨ ਗਿਆ ਵੀ ਇਹ ਲੁਟੇਰੇ ਲੱਗੇ ਹੋਏ ਆ, ਲੁਟੇਰਿਆਂ ਤੋਂ ਤੁਸੀਂ ਕਿਉਂ ਤੁਸੀਂ ਖਾਣਾ ਛਡਾਉਣਾ? ਵੈਰੀ ਦੇ ਸਕਦੇ ਤੁਸੀਂ ਆਪਣੇ ਬੱਚਿਆਂ ਦਾ ਸੋਚਣਾ। ਹਾਂਜੀ, ਥੈਂਕ ਯੂ ਬਾਈ ਜੀ। 604-430-6060 ਮੇਨ ਸਟਰੀਟ ਤੇ ਮੇਨ ਸਟੋਰ ਮਦਰ ਇੰਡੀਆ ਦਾ, ਸ਼ੁਕਲਾ ਜੀ ਦਾ, ਕੁਛ ਵੀ ਤੁਸੀਂ ਖਰੀਦਣਾ ਆਪਣੀ ਸਕਿਨ ਦੇ ਲਈ, ਸਿਹਤ ਦੇ ਲਈ, ਵਾਲਾਂ ਦੇ ਲਈ, ਹੇਅਰ ਡਾਈ, ਸ਼ੈਂਪੂ, ਸਾਰਾ ਸਮਾਨ ਜਿਹੜਾ ਉਹ ਮਦਰ ਇੰਡੀਆ ਦਾ ਹੁਣ ਕੈਲੀਫੋਰਨੀਆ ਚ ਮਿਲਦਾ। 925-895-4208 ਮਦਰ ਇੰਡੀਆ ਦਾ ਸਾਰਾ ਸਮਾਨ, ਮਨਪ੍ਰੀਤ ਸਿੰਘ ਮਾਲ ਮੰਟੀਕੇ, ਉਹਨਾਂ ਨਾਲ ਗੱਲਬਾਤ ਕਰਿਓ 9258954208। ਸਟਾਕਟਨ ਦੇ ਵਿੱਚ ਇੰਡੀਆ ਗੇਟ ਗਰੋਸਰੀ ਸਟੋਰ ਆ, ਉੱਥੋਂ ਵੀ ਸਮਾਨ ਮਦਰ ਇੰਡੀਆ ਦਾ ਮਿਲਦਾ। ਹੇਅਰ ਡਾਈ ਸ਼ੈਂਪੂ ਜਿਹੜੀ ਬੋਟਲ ਆ ਖਾਸ 5-6 ਰੰਗਾਂ ਦੀ, 925-895-4208। ਸਾਹਿਬ ਗੁਰਬਖਸ਼ ਸਿੰਘ ਸੰਘੇੜਾ ਜੀ, ਲਾਈਨ ਨੰਬਰ 4। ਗਿੱਲ ਸਾਹਿਬ ਜੀ, ਸਤਿ ਸ੍ਰੀ ਅਕਾਲ। ਗਿੱਲ ਸਾਹਿਬ, ਗੱਲ ਹੈਗੀ ਏਦਾਂ, ਆਪਣਾ ਜਿਹੜਾ ਮਸਲਾ ਹੈਗਾ ਵੀ ਘਰਾਂ ਦੀ ਜਿਹੜੀ ਪ੍ਰਾਈਸ ਹੈ ਇੰਨੀ ਜ਼ਿਆਦਾ ਵੱਧ ਗਈ, ਇਹ ਜਿੰਨੇ ਨਾ ਮਗਰਮੱਛ ਦੇ ਹੰਝੂ ਵਹਾਉਣ ਵਾਲੇ ਬੰਦੇ ਆ, ਇਹਨਾਂ ਸਾਰਿਆਂ ਨੇ ਰਲ ਕੇ ਇਹ ਸਾਰਾ ਕੁਛ ਕੀਤਾ ਆ। ਤੁਸੀਂ ਵੀ ਘਰ ਬਣਾਏ ਆ, ਮੈਂ ਵੀ ਘਰ ਬਣਾਏ ਆ। ਜਦੋਂ ਪਹਿਲਾਂ ਇਹ ਸਿਸਟਮ ਹੁੰਦਾ ਸੀਗਾ ਕਿ $5,000 ਜਿਹੜੀ ਆ ਉਹ ਫੀਸ ਹੁੰਦੀ ਸੀ ਪਰਮਿਟ ਦੀ, ਤੇ ਇੱਕ ਵੀਕ ਦੇ ਵਿੱਚ ਪਰਮਿਟ ਮਿਲ ਜਾਂਦਾ ਸੀ ਜੀ। ਅੱਜ ਦੀ ਡੇਟ ਦੇ ਵਿੱਚ ਸਾਡੀਆਂ ਸਿਟੀਆਂ ਨੇ ਕੀ ਕੀਤਾ ਆ, ਮੈਂ ਵੈਨਕੂਵਰ ਦੀ ਗੱਲ ਕਰਦਾ, ਕਿ $80,000 ਤੱਕ ਤੇ ਪਰਮਿਟ ਦੀ ਫੀਸ ਚੱਲ ਗਈ ਤੇ 1 ਸਾਲ ਲੱਗਦਾ ਪਰਮਿਟ ਮਿਲਣ ਨੂੰ। ਅੱਛਾ ਜੀ, ਉਹ ਸਾਰਾ ਕੁਛ ਜਦੋਂ ਪਾਇਲ ਅਪ ਹੋਣਾ, ਘਰ ਦੀ ਜਿਹੜੀ ਕੋਸਟ ਆ, ਤੁਸੀਂ 1.5 ਮਿਲੀਅਨ ਦੀ ਲਾਟ ਲੈ ਕੇ 1 ਸਾਲ ਦੇਖੋ ਪਈ ਰਹਿਣੀ, ਘਰ ਢਾ ਦੇਣਾ ਉਹਦੇ ਵਿੱਚੋਂ। ਅੱਗੇ ਹੁੰਦਾ ਸੀ ਬਿਲਕੁਲ ਵੀ ਤੁਹਾਡਾ ਆਪਣਾ ਘਰ ਤੁਸੀਂ ਬਣਾਉਣਾ ਆ, ਪਰਮਿਟ ਲਿਆ, ਅੱਜ ਪਰਮਿਟ ਲਿਆ ਤੇ ਕੱਲ ਨੂੰ ਘਰ ਢਾ ਦੋ ਤੇ ਸ਼ੁਰੂ ਕਰ ਲੋ। ਵੈਨਕੂਵਰ ਦੇ ਵਿੱਚ ਜਿੱਥੇ ਠੰਡ ਇੱਥੇ ਕਿੰਨੀ ਕੁ ਪੈਂਦੀ, ਤਾਂ ਸੈਸਕਾਟੂਨ ਦੇ ਵਿੱਚ ਕਿੰਨੀ ਪੈਂਦੀ ਆ, ਇੱਥੇ ਤਾਂ ਸਾਨੂੰ ਤਾਂ ਹੈਗਾ 2x8 ਦੀਆਂ ਜਿਹੜੀਆਂ ਬਾਹਰਲੀਆਂ ਕੰਧਾਂ ਬਣਾਉਣੀਆਂ, ਉੱਥੇ ਹਾਲੇ ਵੀ 2x4 ਚੱਲਦੀਆਂ। ਮੇਰਾ ਕਹਿਣ ਦਾ ਮਤਲਬ ਕਿ ਜਦੋਂ ਕੋਸਟ ਅਸੀਂ ਜਿਹੜੀ ਬਿਨਾਂ ਰੀਜ਼ਨ ਤੋਂ $2.5 ਲੱਖ ਘਰ ਦੀ ਵਧਾ ਦਿੱਤੀ, ਤੇ ਜੇ ਹੁਣ ਤੁਸੀਂ ਘਰ ਬਣਾਉਣਾ ਤੇ ਤੁਸੀਂ ਉਹਨੂੰ ਉਦੋਂ ਸਸਤਾ ਕਿੱਦਾਂ ਵੇਚ ਲਓਗੇ? ਇਹ ਸਾਰਾ ਜਿਹੜਾ ਸਿਸਟਮ ਆ, ਔਰ ਮੈਂ ਕਿਉਂਕਿ ਜਿਹੜੇ ਵੱਡੇ ਮਗਰਮੱਛ ਸੀਗੇ ਉਹ ਰਲੇ ਆ ਵਿੱਚੇ ਸਿਟੀ ਵਾਲਿਆਂ ਨਾਲ, ਤੇ ਵਿੱਚੇ ਜਿਹੜੇ ਹੋਰ ਸਾਰਾ ਕੁਛ ਸਿਸਟਮ ਜਿਹੜਾ ਸੀਗਾ, ਤੇ ਜਿਹੜੇ ਆਮ ਜਿਹੜੇ ਸਧਾਰਨ ਬੰਦੇ ਸੀ ਵੀ ਤੁਸੀਂ 1-1 ਘਰ ਬਣਾ ਲਓ, ਉਹ ਤਾਂ ਹੀ ਬੰਦ ਕੀਤਾ। ਸਿਸਟਮ ਹੀ ਇੰਨਾ ਕਰਤਾ ਕਿ ਘਰ ਦੀ ਕੋਸਟ ਹੀ ਇੰਨੀ ਜ਼ਿਆਦਾ ਵਧਾ ਤੀ ਕਿ ਆਮ ਬੰਦਾ ਹੁਣ ਇਸ ਕੰਮ ਦੇ ਵਿੱਚ ਵੜ ਨਹੀਂ ਸਕਦਾ। ਇਸ ਕਰਕੇ ਇਹ ਅਸਲੀ ਆਪਣੀ ਸਿਟੀ ਦੇ ਗਲਪ, ਉਹ ਪ੍ਰੋਵਿੰਸ਼ਲ ਗਵਰਨਮੈਂਟ ਦੇ, ਫੈਡਰਲ ਗਵਰਨਮੈਂਟ ਦੇ, ਜਿੱਥੇ ਜਿੱਥੇ ਕਿਸੇ ਦਾ ਬਣਦਾ, ਜਿੰਨਾ ਚਿਰ ਅਸੀਂ ਉਹ ਕੋਸਟ ਜਿਹੜੀ ਆ ਉਹ, ਮਤਲਬ ਤੁਸੀਂ ਇਹ ਦੱਸੋ ਮੈਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੀ ਨੀ ਵੈਨਕੂਵਰ ਚ ਬੈਠਿਆ ਨੀ, ਉਹ ਚੀਜ਼ਾਂ ਘਰ ਦੇ ਵਿੱਚ ਤੁਸੀਂ ਲਾਉਣੀਆਂ ਔਰ ਇੰਨੀਆਂ ਮਹਿੰਗੀਆਂ ਕਰ ਦਿੱਤੀਆਂ, ਜਿੰਨਾ ਚਿਰ ਉਹ ਕੋਸਟ ਜਿਹੜੀ ਆ ਉਹ ਨਹੀਂ ਘਟੂਗੀ, ਉਨਾ ਚਿਰ ਘਰਾਂ ਦੀ ਪ੍ਰਾਈਸ ਜਿਹੜੀ ਨਹੀਂ ਘਟਣੀ, ਆਪਾਂ ਜਿੰਨਾ ਮਰਜ਼ੀ ਰੌਲਾ ਪਾ ਲਈਏ। ਥੈਂਕ ਯੂ ਵੈਰੀ ਮਚ, ਥੈਂਕ ਯੂ।
ਜਸਕਰਨ ਸਿੰਘ ਬਾਗੜੀ ਜੀ ਲਾਈਨ ਨੰਬਰ 5। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ, ਠੀਕ ਠਾਕ ਜੀ। ਆਪਣੇ ਜਿਹੜੀ ਗੱਲ ਇਹ ਆ, ਦੇਖੋ ਵੀ ਇਹ ਗੱਲ ਬਿਲਕੁਲ ਸਹੀ ਆ, ਘਰਾਂ ਦੀ ਜਿਹੜੀ ਹੈਗੀ ਆ ਵੀ ਬੰਦਾ ਆਪਣਾ ਫਰੈਂਡ ਆ, ਮੁੰਡਾ ਘਰ ਬਣਾਉਣਾ ਸੀ, ਮੈਂ ਦੱਸੂਗਾ 8 ਮਹੀਨੇ ਹੋ ਗਏ ਬਾਈ ਜੀ ਪਰਮਿਟ ਅਪਲਾਈ ਕੀਤਿਆਂ ਨੂੰ, ਪਰਮਿਟ ਨੀ ਮਿਲੇ ਤੇ ਬੰਦਿਆਂ ਨੇ ਜਿਹੜੇ ਵੱਡੇ ਮਗਰਮੱਛ ਬੈਠੇ ਆ ਉਹਨਾਂ ਦੇ ਮਹੀਨੇ ਮਹੀਨੇ ਦੇ ਵਿੱਚ ਘਰ ਵੀ ਸ਼ੁਰੂ ਕਰਤੇ ਖਾ ਕੇ। ਉਹੀ ਸਿਟੀ ਆ, ਜਦੋਂ ਉਹ ਬੰਦਾ ਪੁੱਛਦਾ ਆ ਤੇ ਵੀ ਕੀ ਚੱਕਰ ਆ, ਕਹਿੰਦੇ ਸਾਡੇ ਕੋਲ ਸਟਾਫ ਹੈ ਨੀ ਗਾ। ਉਹਨੇ ਕੁਐਸਚਨ ਕੀਤਾ, ਉਹ ਕਹਿੰਦਾ ਵੀ ਜਿਹੜੇ ਵੱਡਿਆਂ ਦੇ ਬਣਦੇ ਇਕੱਠੇ ਬਣ ਰਹੇ ਆ ਇਹਨਾਂ ਵਾਸਤੇ ਸਟਾਫ ਕਿੱਥੋਂ ਆ ਜਾਂਦਾ? ਕੋਈ ਜਵਾਬ ਨੀ ਹੈਗਾ, ਕੋਈ ਜਵਾਬ ਨੀ ਦਿੱਤਾ। ਫਿਰ ਆ ਜਿਹੜੇ MP ਸਾਹਿਬ ਆਪਣੇ ਹੈਗੇ ਆ, ਜੇ ਇਹਨਾਂ ਦੇ ਕੋਲੋਂ, ਇਹਨਾਂ ਦੇ ਹੁਣ ਆਪਣੇ ਉਦੋਂ ਮੈਂ ਇੰਟਰਵਿਊ ਸੁਣੀ ਸੀ, ਜਿਹੜੀ ਕੁੜੀ ਆਈ ਸੀ ਹੁੰਦਲਾ ਇੰਡੀਪੈਂਡੈਂਟ ਖੜੀ ਹੈਗੀ ਆ, ਉਹਦੀ ਆਪਣੇ ਇੰਟਰਵਿਊ ਸੁਣੀ ਆ, ਗੱਲਾਂ ਬਾਤਾਂ ਸੁਣੀਆਂ। ਦੂਸਰਾ ਮੁੰਡਾ ਜਿਹੜਾ ਖੜਾ ਨਾਲ ਵਿਰੋਧ ਦੇ ਵਿੱਚ ਇਹਨਾਂ ਦੇ, ਉਹ ਜਿਹੜੇ ਕੁਐਸਚਨ ਦੇ ਲਿਆਉਂਦਾ ਮੋੜ ਘੇੜ ਕੇ ਉੱਥੇ ਦੱਸਦਾ ਹੀ ਨੀ ਗਾ, ਉਸ ਗੱਲ ਬਾਰੇ ਨੌਲੇਜ ਹੀ ਹੈ ਨੀ। ਆਉਣਾ ਕੀ MP ਸਾਹਿਬ ਨੇ, ਇਹ ਤਾਂ ਇਹ ਪੁੱਛੋ ਵੀ ਭੋਗ ਦੇ ਵਿੱਚ ਪ੍ਰਸ਼ਾਦਾ ਕਿਹੜਾ ਛਕਦੇ ਆ ਤੁਸੀਂ, ਕਿਹੜਾ ਪ੍ਰਸ਼ਾਦ ਛੱਕ ਕੇ ਆ ਜਾਂਦੇ ਹੱਥ ਫੇਰ ਕੇ ਮੂੰਹ ਦੇ ਉੱਪਰ? ਇਹਨਾਂ ਨੂੰ ਕੋਈ ਮੁੱਦਿਆਂ ਬਾਰੇ ਤਾਂ ਬਾਈ ਜੀ ਹੈ ਹੀ ਨੀ ਗਾ। ਪੁਲਿਸ ਦਾ ਮੁੱਦਾ ਦੇਖ ਲਓ ਕਿੱਡਾ ਵੱਡਾ ਮੁੱਦਾ ਹੈਗਾ, ਨਾ ਸਿਟੀ ਨੂੰ, ਨਾ ਕੋਈ ਆਪਣੇ ਕਿਸੇ ਦੀ ਸਰਕਾਰ ਨੂੰ, ਨਾ ਸੈਂਟਰਲ ਦੀ ਸਰਕਾਰ ਨੂੰ ਕੋਈ ਹੈ ਹੀ ਨੀ ਲੈਣਾ ਦੇਣਾ। ਕਤਲੋਗਾਰਦ ਹੋ ਰਹੀ ਹੈ, ਸ਼ਰੇਆਮ ਸਾਰਾ ਕੁਝ ਚੱਲ ਰਿਹਾ, ਪਰ ਇਹ ਨੀ ਪਤਾ ਲੱਗਦਾ ਵੀ ਇਹੋ ਜਿਹੇ ਮੁੱਦੇ ਕਾਹਤੋਂ ਨੀ ਉੱਠਦੇ ਹੈਗੇ, ਲੋਕ ਕਿਉਂ ਨੀ ਵਿਰੋਧ ਕਰਦੇ? ਫਿਰ ਬਾਈ ਜੀ ਦੇਖੋ ਹੁਣ ਗੋਲੀ ਚੱਲੀ ਆ, ਉਦਣ ਫਰਾਈਡੇ ਵੀ ਚੱਲੀ ਹੈਗੀ ਗੋਲੀ 82-128 ਤੇ ਪੁਲਿਸ ਵਾਲੇ ਤੇ ਚਲਾਈ ਆ, ਉਹਦੇ ਮਗਰ ਨੀ ਗਏ ਹੈਗੇ ਪੁਲਿਸ ਵਾਲੇ। ਇਹਨਾਂ ਕੋਲ ਆਪਣਾ ਹੈਲੀਕਾਪਟਰ ਹੈ ਨੀਗਾ ਬਾਈ ਸਿਟੀ ਅਫਸਰੀ ਦੇ ਕੋਲ, ਇਹ ਕੀ ਬਲ ਲੈਣਗੇ ਕਿਸੇ ਕਾਤਲ ਨੂੰ ਕਿੱਦਾਂ ਫੜ ਸਕਦੇ ਆ? ਕਾਰਾਂ ਦੇ ਵਿੱਚ ਤਾਂ ਫੰਡ ਉਹਦੇ, ਫਿਰ ਕਹਿੰਦੇ ਮੂਹਰੇ ਪਬਲਿਕ ਸੀਗੀ, ਅਸੀਂ ਤਾਂ ਨੀ ਕਾਰ ਭਜਾਈ ਜਾਂ ਅਸੀਂ ਬਰੋਬਰ ਤੇ ਗੋਲੀ ਤਾਂ ਨੀ ਚਲਾਈ ਹੈਗੀ ਉਹਦੇ ਉੱਪਰ ਕਿ ਕਿਸੇ ਆਮ ਬੰਦੇ ਦੇ ਲੱਗ ਜੂਗੀ। ਮੁੜ ਕੇ ਬਾਈ ਜੀ ਰਾਤ ਨੂੰ, ਸਾਰੀ ਰਾਤ ਉਹ ਰੋਡ ਬੰਦ ਰੱਖੀ ਆ, ਬੰਦੇ ਬਲ ਪਾ ਪਾ ਕੇ ਜਾਂਦੇ ਉੱਥੇ, ਰਾਤ ਨੂੰ ਕੀ ਲੱਭਣ ਡੇ ਆ? ਗੋਲੀ ਚਲਾ ਕੇ ਤਾਂ ਬੰਦਾ ਭੱਜ ਗਿਆ, ਤੁਸੀਂ ਉੱਥੇ ਕਾਹਦੀ ਰਾਖੀ ਕਰਦੇ ਆ? ਉੱਥੇ ਸੜਕ ਦੀ ਰਾਖੀ ਕਰਦੇ ਆ, ਜਿਹੜੀ ਉਹਦੀ ਵੀ ਉੱਥੇ ਪੱਟ ਕੇ ਨਾ ਲੈ ਜਾਵੇ, ਲੋਕ ਉੱਥੋਂ ਪੱਟ ਕੇ ਲੈ ਜਾਊਗਾ। ਇਹਨਾਂ ਨੂੰ ਸਮਝ ਨੀ ਆਉਂਦੀ ਹੈਗੀ ਵੀ ਪੁਲਿਸ ਕੀ ਕਰਦੀ। ਫਿਰ ਵਿਰੋਧ ਇਸੇ ਕਰਕੇ ਬਾਈ ਜੀ ਹੁੰਦਾ ਆ ਵੀ ਪੁਲਿਸ ਚੇਂਜ ਕਰਨੀ ਚਾਹੀਦੀ। ਦੂਜੀ ਗੱਲ ਘਰਾਂ ਦੀ ਰਹਿ ਗਈ, ਫਿਰ ਦੁਬਾਰਾ ਵੀ ਜਿਹੜੇ ਬੰਦੇ ਨੇ ਬਾਈ ਜੀ ਘਰ 20 ਸਾਲ ਪਹਿਲਾਂ ਲਿਆ, ਉਹ ਬੰਦਾ 20 ਸਾਲ ਦੇ ਘਰ ਚ ਬੈਠਾ ਆ, ਉਹਨੂੰ ਕੀ ਭਾਅ ਹੈ? ਉਹਦਾ ਘਰ 1.5 ਮਿਲੀਅਨ ਦਾ ਹੋ ਜਾਵੇ, ਚਾਹੇ 2 ਮਿਲੀਅਨ ਦਾ ਹੋ ਜਾਵੇ, ਉਹਨੂੰ ਤਾਂ ਕੋਈ ਭਾਅ ਹੀ ਨੀ ਹੈਗਾ। ਉਹਨੂੰ ਤਾਂ ਤੁਸੀਂ ਜਾਣ ਬੁੱਝ ਕੇ ਉਹਨੂੰ ਚੂਨਾ ਲਾਉਣੇ ਆ ਵੀ ਭਾਈ ਤੇਰਾ ਟੈਕਸ ਪ੍ਰੋਪਰਟੀ ਟੈਕਸ ਇੰਨਾ ਵੱਧ ਗਿਆ। ਮੈਨੂੰ ਇੱਕ ਭਾਅ ਜੀ ਇਹ ਨੀ ਪਤਾ ਲੱਗਦਾ ਵੀ ਲੋਕ ਵਿਰੋਧ ਕਿਉਂ ਨੀ ਕਰਦੇ ਹੈਗੇ, ਮਜ਼ਾਰੇ ਕਰਨ ਲੋਕ, ਥੋੜਾ ਜਿਹਾ ਇਹਨਾਂ ਦੇ ਨੱਕ 'ਚ ਦਮ ਕਰਨ, ਇਹ ਤਾਂ ਕੁਛ ਇਹਨਾਂ ਨੂੰ ਅਸਰ ਵੀ ਹੋਵੇ ਭਾਈ। ਜਦੋਂ ਘਰ ਵੇਚਣਾ ਆ ਉਦੋਂ ਤੁਸੀਂ ਲੈ ਲਓ ਟੈਕਸ, ਅਗਲੇ ਦੇ ਕੋਲ ਕਿਹੜਾ ਬਣਦਾ ਤੁਹਾਡਾ? ਬਿਲਕੁਲ, ਕੋਈ ਬੰਦਾ 2 ਸਾਲ ਰਹਿ ਕੇ ਘਰ ਵੇਚਦਾ ਆ, ਉਹਨੂੰ ਕਹੋ ਭਾਈ ਵੀ ਇੰਨਾ ਤੇਰਾ ਟੈਕਸ ਬਣਦਾ, ਪ੍ਰੋਪਰਟੀ ਟੈਕਸ ਵੀ ਤੇਰਾ ਬਦਲਣਾ ਆ ਤੇ ਬਾਕੀ ਦੇ ਟੈਕਸ ਵੀ ਤੇਰੇ ਤੇ ਲੱਗਣੇ ਆ। ਪਰ ਕਈ ਬੰਦੇ ਹੈਗੇ ਵਿਚਾਰੇ, ਉਹ ਕਹਿੰਦੇ ਇਸ ਚੱਕਰ ਹੀ ਘਰ ਲੈ ਲਿਆ, ਮੁੜ ਕੇ ਵੇਚਣਾ ਨੀ, ਅਸੀਂ ਤਾਂ ਇੱਥੇ ਰਹਿਣਾ ਠੀਕ ਆ ਸਾਡੇ ਲਈ ਵਧੀਆ, ਤੇ ਉਹਨਾਂ ਨੂੰ ਕਹੋ ਤੁਸੀਂ ਡੰਨ ਲਾਉਣ ਡਏ ਆ। ਤੇ ਇਹ ਚੱਕਰ ਥੋੜਾ ਜਿਹਾ ਲੋਕਾਂ ਨੂੰ ਆਪ ਥੋੜਾ ਜਿਹਾ ਕੁਐਸਚਨ ਕਰਨੇ ਪੈਣੇ, ਮੂਹਰੇ ਆਣ ਕੇ ਮੇਅਰ ਨੂੰ ਵੀ ਕਰਨੇ ਪੈਣੇ ਆ, ਜਦੋਂ ਮੇਅਰ ਟੱਕਰਦਾ ਜਾਂ ਕੌਂਸਲਰ ਟੱਕਰਦੇ ਆ, ਉਦੋਂ ਬਾਅਦ ਦੇ ਵਿੱਚ ਜਿਹੜੇ MP MLA ਆਪਣੇ ਹੈਗੇ ਇਹਨਾਂ ਨੂੰ ਘੇਰ ਕੇ ਕੁਐਸਚਨ ਜੇ ਨਜ਼ਰਬਾਜ਼ੀ ਕੀਤੇ ਨਾ, ਉਹਨਾਂ ਚਿਰ ਇੱਥੇ ਪੁੱਛ ਲੈਣਾ। ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਜ਼ਾ ਮਿਲਣੀ ਆ ਸਾਡੇ ਨਿਆਣਿਆਂ ਨੂੰ, ਅਸੀਂ ਤਾਂ ਜਦੋਂ ਜਿਹੜੀ ਹੈਗੀ ਜ਼ਿੰਦਗੀ ਕੱਟ ਕੇ ਚੱਲ ਜਾਣਾ ਆ, ਬਾਅਦ ਦੇ ਵਿੱਚ ਉਹਨਾਂ ਨੂੰ ਸਜ਼ਾ ਜਿਹੜੀ ਮਿਲਣੀ ਆ ਉਹਦੇ ਵਾਸਤੇ ਨੀ ਕੋਈ ਸੋਚਦਾ ਹੈਗਾ ਵੀ ਸਾਡੇ ਬੱਚੇ ਕਿੰਨੇ ਤੰਗ ਹੋਣਗੇ ਇੱਥੇ ਰਹਿ ਕੇ। ਬਾਈ ਜੀ ਇਹ ਚੀਜ਼ਾਂ ਦੇ ਉੱਪਰ ਥੋੜਾ ਜਿਹਾ ਅਮਲ ਕਰਨਾ ਚਾਹੀਦਾ। ਧੰਨਵਾਦ ਤੁਹਾਡਾ, ਤੁਸੀਂ ਹਮੇਸ਼ਾ ਕੀ ਕਹਿੰਦੇ ਨੇ ਬੈਰ ਪਾਉਂਦੇ ਆ ਲੋਕਾਂ ਦੇ ਨਾਲ, ਡਰਦੇ ਨੇਗੇ, ਮਸਲੇ ਉਠਾਉਂਦੇ ਆ। ਬਾਕੀ ਰੇਡੀਓ ਵਾਲੇ ਤਾਂ ਸੁਣੀ ਦੇਈ ਆ, ਹੁਣ ਟਾਕ ਸ਼ੋਅ ਜਿੰਨੇ ਕੁ ਹੁੰਦੇ ਆ ਭੁੱਲੀ ਭੁੱਲੀ ਗੱਲ ਕਰ ਜਾਂਦੇ ਆ, ਸਹਿੰਦੀ ਸਹਿੰਦੀ ਜਿਵੇਂ ਜਿਹੜਾ ਕਿਸੇ ਦੇ ਨਾਲ ਬਲ ਬੈਂਕ ਬਿਨਾ ਪਵੇ ਵੀ ਉੱਧਰ ਵੀ ਭਾਈਚਾਰਾ ਰਹਿ ਜਾਵੇ ਤੇ ਇੱਧਰ ਵੀ ਭਾਈਚਾਰਾ ਰਹਿ ਜਾਵੇ। ਇਹ ਤਾਂ ਨੰਗੇ ਧਾੜੀ ਬਾਈ ਜੀ ਲੜਨਾ ਪੈਣਾ, ਲੋਕਾਂ ਨੂੰ ਵੀ ਨਿਕਲਣਾ ਪੈਣਾ, ਬਾਹਰ ਹੈਲਪ ਕਰਨੀ ਪੈਣੀ ਆ। ਥੈਂਕ ਯੂ ਬਾਈ ਜੀ ਤੁਹਾਡਾ। ਥੈਂਕ ਯੂ ਥੈਂਕ ਯੂ ਥੈਂਕ ਯੂ ਗੁਰਜੀਤ ਸਾਹਿਬ। ਸਾਹ ਮਨਜੀਤ ਸਿੰਘ ਸਾਹਿਬ, ਜਸਵੀਰ ਗਿੱਲ ਜੀ ਲਾਈਨ ਨੰਬਰ 2। ਸਤਿ ਸ੍ਰੀ ਅਕਾਲ ਗੱਲ ਸਾਹਿਬ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਗੱਲ ਸਾਹਿਬ। ਬਹੁਤ ਸਾਲ ਹੋ ਗਿਆ ਤੁਹਾਨੂੰ ਸੁਣਦਿਆਂ ਨੂੰ, ਹੁਣ ਤਾਂ ਨਾ ਕਈ ਵਾਰੀ ਤਾਂ ਕਿੱਦਾਂ ਖਿੜ ਚੜਦੀ ਆ ਵੀ ਮਤਲਬ ਮਸਲੇ ਤਾਂ ਉਹੀ ਆ ਗਿਆ ਸਾਹਿਬ ਜਿਹੜੇ ਅੱਜ ਤੋਂ 10 ਸਾਲ ਪਹਿਲਾਂ ਸੀਗੇ ਨਾ, ਉਹੋ ਹੀ ਚੱਲ ਰਿਹਾ, ਰਿਪੀਟ ਹੋ ਰਹੇ ਆ। ਮਤਲਬ ਮੇਰੇ ਖਿਆਲ ਕਿਤੇ ਰਿਕਾਰਡਿੰਗ ਚ ਪਈ ਵੀ ਹੋਣੀ, ਇੱਕ ਵਾਰੀ ਗੱਲ ਕੀਤੀ। ਦੇਖੋ ਅੱਜ 4-5 ਸਾਲ ਦਾ 6 ਸਾਲ ਦਾ ਇਹਨਾਂ ਦਾ ਲਿਬਰਲ ਦਾ ਤੁਸੀਂ ਦੇਖ ਲਓ, ਉਸ ਤੋਂ ਪਿਛਲੇ 12 ਸਾਲ ਉਹਨਾਂ ਦਾ ਦੇਖ ਲਓ, ਬਿਲਕੁਲ ਉਸ ਤੋਂ ਪਿਛਲੇ 10 ਸਾਲ ਲਿਬਰਲ ਦਾ ਦੇਖ ਲਓ, ਬਿਲਕੁਲ ਮਤਲਬ ਆਹੀ ਰੌਲਾ ਉਹੀ ਪਈ ਜਾਂਦਾ ਆ। ਕੁਐਸਚਨ ਪੁੱਛ ਲਓ, ਕੁਐਸਚਨ ਪੁੱਛਿਆ ਤੇ ਵੀ ਗੱਲ ਸਾਹਿਬ ਪੁੱਛ ਕੇ ਕਹਿਣਗੇ ਕਰਦਾਂਗੇ, ਫਿਰ ਜਿੱਤੀ ਜਾਂਦੇ ਆ, ਕਰਦਾ ਫਿਰ ਕੋਈ ਨੀ ਗਾ। ਮਤਲਬ ਇਹ ਤਾਂ ਜਿੱਦਾਂ ਕਹਿੰਦੇ ਹੁੰਦੇ ਆ ਜਦੋਂ ਦਰਖਤ ਆ ਉੱਪਰੋਂ ਸੁੱਕ ਗਿਆ ਆ, ਹੁਣ ਜੜਾਂ ਤੋਂ ਕੀ ਕਰਾਉਣਾ, ਵੱਢ ਕੇ ਸਿੱਟਣਾ ਪੈਣਾ, ਉਹ ਫਿਰ ਗੱਲ ਬਣਨੀ ਆ। ਇਹ ਤਾਂ ਜਾਣੀ ਕਿ ਚਾਰ ਇਲੈਕਸ਼ਨਾਂ ਚਾਹੀਦਾ ਆ, ਮਤਲਬ ਚਾਰ ਇਲੈਕਸ਼ਨਾਂ ਮੈਕਸੀਮਮ ਆ ਗੱਲ ਸਾਹਿਬ।
फिर गल तो मैनू नहीं लगता गा हाले 25 साल 50 साल भी इन्हों पता लग जूगा नहीं लगना थैंक यू थैंक यू करा भाई जी ਅਸੀਂ ਜੀ ਇਹਦਾ ਪ੍ਰੋਗਰਾਮ ਕੋਸ਼ਿਸ਼ ਹੈ ਸਾਖਰਤਾ ਇਹ ਕੋਈ ਹੁਣ ਇਹ ਨਹੀਂ ਵੋਟਾਂ ਚ ਆਪਾਂ ਸਦਾ ਹੀ ਇਹਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ ਪਰ ਫਰਕ ਇਹ ਹੁੰਦੀ ਹੈ ਬਹੁਤ ਵੱਡਾ ਗੱਲ ਵੀ ਫਰਕ ਨਹੀਂ ਪੈਂਦਾ ਨਹੀਂ ਫਰਕ ਪੈਂਦਾ ਲੋਕ ਸੋਚ ਰਹੇ ਨੇ ਲੋਕ ਗੱਲ ਕਰ ਰਹੇ ਨੇ ਇਸ ਤਰ੍ਹਾਂ ਹੀ ਹੈ ਵਰਿਆਂ ਦਾ ਕੰਮ ਜਿਹੜਾ ਦਿਨਾਂ ਚ ਨਹੀਂ ਹੁੰਦਾ ਇਹ ਵੀ ਹੋਊਗਾ ਕਦੇ ਧੰਨਵਾਦ ਤੇ ਕੱਲ ਨੂੰ ਮੁੜਦੇ ਹਾਂ ਕੱਲ ਨੂੰ ਮੈਂ ਵੀ ਸ਼ਾਇਦ ਉਧਰ ਹੀ ਪਹਿਲੇ ਸ਼ੋਅ ਤੇ ਹੀ ਕੱਲ ਜਿਹੜਾ ਸਾਰੇ ਪੋਲੀਟੀਸ਼ੀਅਨ ਨੇ ਆਉਣਾ ਉਹਨਾਂ ਦੇ ਸਵਾਲ ਸਵੂਲ ਪੁੱਛਣੇ ਨੇ ਪਰ ਕੱਲ ਨੂੰ ਹੀ ਦਿਨ ਵੀ ਕਹਾਣੀ ਦਾ ਦੇਖਦੇ ਹਾਂ ਜੇ ਗੱਲ ਬਣ ਗਈ ਤਾਂ ਜ਼ਰੂਰ ਪਹੁੰਚਾਂ ਰੱਬ ਰੱਖਾ।